नंबर 220 220 ते आप गल करेंगे असिकुरेशन उपर इंश्योरेंस उपर जी होंगी आ जी इंश्योरेंस होंगी है ये कानूनी तौर पर करवानी जरूरी होंगी है। गड्डी की मोटरिना की मो जिन्हें भी व्हीकल होंगे ने सारे की इंश्योरेंस करानी जरूरी होंगी है। इंश्योरेंस किन्नी करानी है ये डिसाइड करते हैं डिपेंड करता आप किन्नी अपनी क्लास आ उम्र मेरी किन्नी आ गड्डी मेरे को कि उनके हिसाब से रेट डिसाइड होंगे ने। आप नहीं कि 500 मोटरिना की करा ली तो 500 जी गड्डी की होएगी। हर किसी की इंश्योरेंस कैटेगरी वाइज डिवाइड होंगी आ तो हर साल घटती रहती है। अगर तुसी तुहाडा रिकॉर्ड अच्छा है तुसी मतलब साल च एक्सीडेंट नहीं करते तो इंश्योरेंस 500 तार दे सी 450 रह जाएगी फिर 400 रह जाएगी तुहाडी क्लास घटती रहती है तुहानूं बोनस मिलता रहता। अगर बाई चांस तुसी एक्सीडेंट कर देंदे हो तो तुहानूं उत्थे इंश्योरेंस वध भी सकती है। किन्नी वधेगी ये डिपेंड करता तुसी उस टाइम किन्ना नुकसान किया आ गड्डी दे नाल। जिहड़े आपां इंश्योरेंस कराने ये अपनी भरपाई भी अपनी भरपाई जिदा मतलब मैं कोंदू चिंते हाँ मैं ड्राइवर हाँ मेरी भरपाई उदू होनी है अगर अगले का कसूर आ। हुण जिदा एक ए गड्डी आ एक बी गड्डी दोनों का एक्सीडेंट हो गया कसूर सीगा बी गड्डी का तां जाके ए गड्डी नूं पैसे मिलने ते ए नूं पैसे नहीं मिलने हैगे। हुण मान लो मैं अपनी एग्जाम्पल देना मैं रोड पर जा रहा मैं किसी विच गड्डी मारती कसूर मेरा आ मैनूं अपनी गड्डी भी सही करानी पैनी तो उसकी गड्डी भी सही करा के देनी पैनी आ। ए इंश्योरेंस का मतलब जी आर सी ए होंगी आ। इंश्योरेंस कई बार आपको रेट सस्ते मिल जाते हैं आप नहीं पुछते भी इन सस्ती क्यों लगी है ना आप कहने 500 दी चलो 400 मिल गई लै लो इंश्योरेंस जी होंगी आ की होंगे आ आप यही नहीं पुछते भी 400 च कि क्लेम मिलेगा अगली पार्टी में या मतलब हूँ एग्जाम्पल तौर पर मैं इंश्योरेंस कराता सगा 500-600 रुपए की साल की मान लो तो मैं मिलता है 6 लाख यूरो तक का क्लेम। अगर मैं एक साल च कि गड्डी मारती आ तो सिर्फ उन्हें 6 लाख रुपये तक अगले को भरपाई करनी 6 लाख रुपया कुछ नहीं है किसी का ट्रक पलट जाए तो बंदे की लत टुट जाए 6 लाख रुपये जज उनका मतलब लिख देंदे भी उन्हें 6 लाख रुपया देना पैना है। अगर 6 लाख तू 1 रुपया भी उपर देना पै जाता है वो अपन अपनी जेब चू देना पैना है। सो इनका की मतलब है जो इंश्योरेंस करानी है उनका यह पुछो भी मेरा क्लेम वो तो वो किन्ने तक का मिलेगा अगर बाई चांस मैं एक्सीडेंट कर देना वा। ठीक है उन्होंने कहते मासी माले एक वो रकम आ जो इंश्योरेंस कंपनी अगली पार्टी उदू दी अगर उनका एक्सीडेंट हो जाए। उत्थे सवाल नंबर एक असिकुरेशनी ओब्लिकेटोरी है जी इंश्योरेंस आ जरूरी है कोपरे दानी सुबीती सोलो सिर्फ तैरसी त्रांसपोर्टा दी थर्ड परसन सी टैक्सी जो थर्ड परसन आप टैक्सी तो लैके जा रहे उनकी ही भरपाई करती हैगी उत्थे फालसो। दो नंबर रिसर्चमेंटो डायरेक्टो रिसर्चमेंटो डायरेक्टो होंगे डायरैक्ट मुआवजा लेना रिसर्चमेंटो होंगे मुआवजा मुआवजे तो भाव आ। हम जिदा मतलब मैं ते सतनाम वीर जा रहे हैं रोड पर आप साडा एक्सीडेंट हो जाता है मैंने जानता भाई गल सुन पुलिस की सदनी आ लै दे के आप काम सार लें उन्होंने कहते डायरैक्ट मुआवजा मिलना डायरैक्ट मुआवजा जोड़ा होंगे है उन दोनों पासों की आपसी सहमति होनी जरूरी है नहीं तो तुम्हें डायरैक्ट मुआवजा नहीं मिलेगा। डायरैक्ट मुआवजा की होंगे कि दो मोटरिना हो दो गड्डिया हो दो ट्रक हो दो बंदे अगर आपस सहमति कर लैन उन्होंने बिना पुलिस को जाए आपस सहमति करके जिन्ना नुकसान किया उनकी भरपाई हो सकती है। सो इल रिसर्चमेंटो डायरेक्टो डायरैक्ट मुआवजा एक्सक्लूसिव एक्सक्लूसिव मतलब कि नहीं मिलता एक्सक्लूसिव सेनल सिनिस्ट्रो सिनिस्ट्रो मतलब होंगे एक्सीडेंट एक्सक्लूसिव उम मोटोसाइकिल। अगर मोटरसाइकिल एक्सीडेंट शामिल नहीं हैगी मतलब कि बगैर मोटरसाइकिल तो अगर एक्सीडेंट हो जाए तो तुम्हें डायरैक्ट मुआवजा नहीं मिलेगा उत्थे फालसो। तीन नंबर असिकुरेशनी ओब्लिकेटोरी आर सी ए ओके जी इंश्योरेंस अपने लगभग सारे ही कराते हैं ना गड्डिया की वो आर सी ए ही कराते भी आर सी ए जी इंश्योरेंस आ कोपरे दानी सुबीती दा पेरसोने अगर बंदे नुकसान हो जाए कौजे या समान नू हो जाए केसी त्रोवनो त्रोवन होंगे जो पाए जाते हैं इन आर या पब्लिक पब्लिक सड़क उपर उस अपैर ते अल पब्लिको जो रोड पब्लिक आंदे उपर या जो पब्लिकली ओपन अगर उन्होंने कोई किसी तरह का नुकसान होंगे फिर आर सी ए उसनों कवर करती हैगी उत्थे। वेरो क्योंकि
ਅਗਰ ਤੁਸੀਂ ਆਪਣੀ ਗੱਡੀ ਘਰ ਹੀ ਕਿਸੇ 'ਚ ਮਾਰ ਬੈਠੇ ਹੋ ਫਿਰ ਕੋਈ ਕਲੇਮ ਨਹੀਂ ਮਿਲਣਾ, ਬਲਕਿ ਉਸ ਟਾਈਮ ਤੁਸੀਂ ਚਾਰ ਦੀਵਾਰੀ 'ਚੋਂ ਬਾਹਰ ਹੋਣਾ ਚਾਹੀਦਾ ਅਗਰ ਕਲੇਮ ਲੈਣਾ, ਕਿਉਂਕਿ ਜਦੋਂ ਰਿਪੋਰਟ ਬਣਦੀ ਹੈ ਨਾ ਉਹ ਪੁੱਛਦੇ ਨੇ ਵੀ ਕਿੱਥੇ ਸੀਗਾ, ਅਗਰ ਮੈਂ ਆਪਣੇ ਘਰ 'ਚ ਗੱਡੀ ਮਾਰਤੀ ਦੂਸਰੀ ਗੱਡੀ 'ਚ ਫਿਰ ਨਹੀਂ ਕਲੇਮ ਮਿਲਣਾ। ਜੋ ਐਕਸੀਡੈਂਟ ਹੁੰਦਾ ਇਹ ਪਬਲਿਕ ਸੜਕ ਉੱਪਰ, ਇੱਕ ਸਰਕਾਰੀ ਸੜਕ ਜੋ ਕਾਨੂੰਨੀ ਤੌਰ 'ਤੇ ਰਜਿਸਟਰਡ ਆ ਉਹਦੇ ਉੱਪਰ ਇਹ ਦੁਰਘਟਨਾ ਹੋਣੀ ਚਾਹੀਦੀ ਹੈ, ਫਿਰ ਜਾ ਕੇ ਕਲੇਮ ਮਿਲਦਾ ਆਪਾਂ ਨੂੰ। ਵੇਰੋ ਸਵਾਲ ਨੰਬਰ 4 ਵਾਲਾ, ਪ੍ਰੋਚੇਦੂਰਾ ਦੀ ਰਿਸਰਚਮੈਂਟੋ ਡਿਰੈਕਟੋ, ਡਾਇਰੈਕਟ ਮੁਆਵਜ਼ੇ ਦਾ ਕੇਸ, ਪ੍ਰੋਚੇਦੂਰ ਦਾ ਕੇਸ ਅਪਲਾਈ ਕਰਨਾ, ਨੋਨ ਐਪਲੀਕਾਬਿਲੇ, ਐਪਲੀਕਾਬਿਲ ਵੀ ਇਸਕੋ ਅਪਲਾਈ ਨਹੀਂ ਕੀਤਾ ਜਾ ਸਕਦਾ, ਇਹਨੂੰ ਅਪਲਾਈ ਨਹੀਂ ਕੀਤਾ ਜਾ ਸਕਦਾ। ਸੇ ਵਿਸੋ ਨੋ ਪਿਓ ਦੀ ਦੂਏ ਵੀਕੁਲੀ ਕੋਇੰਵੋਲਤੀ, ਕੋਇੰਵੋਲਤੀ ਦਾ ਸ਼ਾਮਿਲ ਹੋਣਾ, ਅਗਰ ਦੋ ਤੋਂ ਵੱਧ ਗੱਡੀਆਂ ਸ਼ਾਮਿਲ ਨੇ ਤਾਂ ਆਪਾਂ ਡਾਇਰੈਕਟ ਮੁਆਵਜ਼ਾ ਅਪਲਾਈ ਨਹੀਂ ਕਰ ਸਕਦੇ ਉੱਥੇ ਵੇਰੋ, ਕਿਉਂਕਿ ਤੀਸਰੀ ਗੱਡੀ ਨਾਲ ਸਮਝੌਤਾ ਨਹੀਂ ਹੋਏਗਾ ਆਪਣਾ, ਆਪਣਾ ਸਿਰਫ ਦੋ ਗੱਡੀਆਂ ਨਾਲ ਸਮਝੌਤਾ ਹੋਏਗਾ ਉੱਥੇ। 5 ਨੰਬਰ, ਇਨਕਾਜ਼ੋ ਦੀ ਸਿਨੀਸਟਰੋ, ਦੁਰਘਟਨਾ ਐਕਸੀਡੈਂਟ, ਕੋ ਦਾਨੀਅਲ ਵੀਕੋਲੋ, ਗੱਡੀ ਨੂੰ ਨੁਕਸਾਨ ਹੋ ਗਿਆ, ਇਲਾ ਦੀ ਕੇਸ ਤਾਂ ਦੀ ਰਿਸਰਚਮੈਂਟ ਤੋਂ ਦੀ ਰਹਿਤੋ, ਡਾਇਰੈਕਟ ਮੁਆਵਜ਼ਾ ਲੈਣਾ, ਦੇਵਿਆ ਸਿਰੇ ਉਹ ਬਲੀਕਾ ਤੋਰੀਆ ਮਿਹਨਤ ਹੁੰਦਾ ਜ਼ਰੂਰੀ ਹੈ, ਕੋਰੇ ਦਾ ਤੋਂ ਮਤਲਬ ਹੁੰਦਾ ਨਾਲ ਜੋੜਨਾ, ਫੋਟੋਗ੍ਰਾਫੀ ਹੈ ਵੀ ਅਗਰ ਆਪਾਂ ਡਾਇਰੈਕਟ ਮੁਆਵਜ਼ਾ ਲੈਣਾ ਕਿਸੇ ਕੋਲ ਉੱਥੇ ਫੋਟੋਗ੍ਰਾਫੀ ਖਿੱਚਣੀ ਨਾਲ ਜ਼ਰੂਰੀ ਹੈਗੀ ਉੱਥੇ ਫਾਲਸੋ, ਅਗਰ ਆਪਣੀ ਆਪਸੀ ਸਹਿਮਤੀ ਹੋ ਗਈ ਆ ਤਾਂ ਫੋਟੋ ਖਿੱਚਣ ਦੀ ਲੋੜ ਨਹੀਂ ਹੈਗੀ ਉੱਥੇ, ਫੋਟੋ ਉਦੋਂ ਖਿੱਚਣੀ ਪੈਂਦੀ ਹੈ ਅਗਰ ਆਪਾਂ ਕਿਸੇ ਨੂੰ ਪ੍ਰੂਫ ਤੌਰ 'ਤੇ ਅੱਗੇ ਦਿਖਾਉਣਾ ਪਿਆ ਆਪਾਂ ਨੂੰ। ਸਵਾਲ ਨੰਬਰ 6, ਇਲ ਰਿਸਰਚਮੈਂਟ ਤੋਂ ਦਿਰੈ ਤੋਂ ਡਾਇਰੈਕਟ ਮੁਆਵਜ਼ਾ ਲੈਣਾ, ਨਹੀਂ ਸਿਨੀਸਤਰੀ ਸਰਦਾਲੀ ਸੀਆ ਅਪਲੀਕਾ ਸੇ ਵੀ ਸੋਨੋ ਦਾਨੀਅਲ ਵੀਕੁਲ, ਅਗਰ ਗੱਡੀ ਨੂੰ ਨੁਕਸਾਨ ਹੋ ਗਿਆ ਆ, ਲੇਜ਼ੀਓਨੀਆ ਦਾ ਚੋਟ ਲੱਗਣੀ, ਲੇਜ਼ੀਓਨੀ ਮਤਲਬ ਹੁੰਦਾ ਸੱਟ ਲੱਗਣੀ, ਲੀਏਵੇ ਇੰਤੀ ਤਾਂ ਹੁੰਦਾ ਥੋੜ੍ਹੀ ਮਾਤਰਾ ਨਾਲ, ਲੀਏਵੇ ਇੰਤੀ ਤਾਂ ਹੁੰਦਾ ਥੋੜ੍ਹੀ, ਅਲ ਕੋਂਦੂਛੈਂਤੇ, ਅਗਰ ਡਰਾਈਵਰ ਸੋਰੀ ਅਗਰ ਥੋੜ੍ਹੀ ਸੱਟ ਲੱਗੀ, ਥੋੜ੍ਹੀ ਸੱਟ ਤੋਂ ਭਾਵ ਹੈ ਮਤਲਬ ਕਿ ਇਹ ਥੋੜ੍ਹੀ ਮੈਂ ਦੱਸਣਾ ਚਾਹੁੰਦਾ, ਜਦੋਂ ਆਪਾਂ ਰੋਡ 'ਤੇ ਜਾ ਰਹੇ ਹਾਂ ਜਦ ਤੱਕ ਤਾਂ ਪ੍ਰੋਂਤੋ ਸਕੋਰਸੋ ਦਾ ਕੇਸ ਨਹੀਂ ਬਣਦਾ, ਮੰਨ ਲਓ ਲੱਤ ਬਾਂਹ ਨਹੀਂ ਟੁੱਟਦੀ, ਥੋੜ੍ਹਾ ਮਾੜੀ ਮੋਟੀ ਘੜੀਸਾਂ ਆਈਆਂ ਨੇ ਜਾਂ ਮਾੜੀ ਮੋਟੀ, ਉਦੋਂ ਅਗਲੇ ਨੂੰ ਕਹਿ ਸਕਦੇ ਗੱਲ ਸੁਣੋ 500 ਦੀ ਗੱਡੀ ਆ ਅਤੇ 200 ਦੀ ਸੱਟ ਮੈਨੂੰ ਲੱਗੀ ਕਿਉਂਕਿ ਮੇਰਾ ਗੋਡਾ ਛਿਲਿਆ ਗਿਆ ਆ, ਉਦੋਂ ਆਪਾਂ ਥੋੜ੍ਹੇ ਨੁਕਸਾਨ 'ਤੇ ਅਗਲੇ ਕੋ ਭਰਪਾਈ ਕਰਵਾ ਸਕਦੇ। ਲੇਕਿਨ ਅਗਰ ਮੰਨ ਲਓ ਕਿ ਆਪਣੇ ਪੈਰ ਦਾ ਅੰਗ ਟੁੱਟ ਗਿਆ ਜਾਂ ਗੋਡਾ ਟੁੱਟ ਗਿਆ ਜਾਂ ਮੋਢਾ ਟੁੱਟ ਗਿਆ ਏ, ਅਗਰ ਆਪਾਂ ਨੂੰ ਪ੍ਰੋਂਤੋ ਸਕੋਰ 'ਚ ਜਾਣਾ ਪੈ ਗਿਆ ਫਿਰ ਆਪਾਂ ਡਾਇਰੈਕਟ ਮੁਆਵਜ਼ਾ ਨਹੀਂ ਲੈ ਸਕਦੇ ਕਿਉਂਕਿ ਉਹ ਫਿਰ ਪੁਲਿਸ ਕੇਸ ਬਣ ਜਾਂਦਾ ਆ। ਠੀਕ ਆ, ਸਵਾਲ ਕਰੀ ਲੀਏਵੇ ਐਂਤੀ ਦਾ ਥੋੜ੍ਹੀ ਮਾਤਰਾ ਨਾਲ ਅਗਰ ਸੱਟ ਲੱਗੀ ਡਰਾਈਵਰ ਨੂੰ ਤਾਂ ਆਪਾਂ ਡਾਇਰੈਕਟ ਮੁਆਵਜ਼ਾ ਫੇਰ ਲੈ ਸਕਦੇ ਹੈਗੇ ਉੱਥੇ। ਵੇਰੋ ਅਸਿਕੁਰਤਸੁਨੀ ਆਰ ਸੀ ਏ ਕੋਪਰੇ ਦਾਨੀ ਸੁਬੀਤੀ ਦਾ ਤੈਰਸੀ, ਤੀਸਰਾ ਬੰਦਾ ਥਰਡ ਪਰਸਨ ਤ੍ਰਸਪੁਰਤਾਤੀ ਜਿਸ ਕੋਲ ਲੈ ਕੇ ਜਾ ਰਹੇ ਹੋ, ਸੈਲ ਵੀਕੋਲੋ ਆਉਤਰੀਜ਼ਾਤ, ਅਗਰ ਗੱਡੀ ਨੂੰ ਅਥੋਰਟੀ ਸੀਗੀ, ਇਜਾਜ਼ਤ ਸੀਗੀ ਅਲ ਤ੍ਰਸਪੁਰਤ ਦੀ ਪਰਸਨ, ਅਗਰ ਗੱਡੀ ਨੂੰ ਪਰਸਨਲ ਜਾਣ ਦੀ ਇਜਾਜ਼ਤ ਸੀਗੀ ਫਿਰ ਆਪਾਂ ਤੀਸਰੀ ਪਾਰਟੀ ਦੀ ਵੀ ਇੰਸ਼ੋਰੈਂਸ ਕਵਰ ਕਰਦੀ ਹੈਗੀ ਉੱਥੇ। ਵੇਰੋ ਹੁਣ ਪਿੱਛੇ ਕਰਕੇ ਕੀ ਚੱਲਿਆ ਸੀਗਾ, ਇੰਸ਼ੋਰੈਂਸ ਬਹੁਤ ਸਸਤੀ ਹੋਣ ਲੱਗੀ ਸੀ, ਕੰਪਨੀ ਆ ਉਹਨੇ ਬਹੁਤ ਸਸਤੀ ਕਰਤੀ ਸੀ, ਉਹ ਕੀ ਕਰਦੀ ਸੀ ਦੱਸਦੀ ਨਹੀਂ ਸੀ ਕਲਾਇੰਟ ਨੂੰ, ਮਤਲਬ ਮੈਂ ਡਰਾਈਵਰ ਹਾਂ, ਮੈਂ ਕਿਹਾ ਮੈਨੂੰ ਇੰਸ਼ੋਰੈਂਸ ਸਸਤੀ ਸਸਤੀ, ਉਹਨੇ ਕਿਹਾ ਚੱਲ ਚੱਕ 200 ਰੁਪਏ ਦੀ ਇੰਸ਼ੋਰੈਂਸ, ਮੰਨ ਲਓ 200 ਸਿਰਫ ਡਰਾਈਵਰ ਦੀ ਕਰਦੇ ਸੀ ਇੰਸ਼ੋਰੈਂਸ, ਅਗਰ ਡਰਾਈਵਰ ਨਾਲ ਦੋ ਉਹਦੇ ਬੱਚੇ ਜਾਂ ਇੱਕ ਵਾਈਫ ਬੈਠੀ ਆ ਕਿਤੇ ਐਕਸੀਡੈਂਟ ਹੋ ਜਾਂਦਾ ਆ ਉਹਨੂੰ ਕਿਸੇ ਨੂੰ ਕਲੇਮ ਨਹੀਂ ਮਿਲਣਾ ਕਿਉਂਕਿ ਉਹਨੇ ਸਸਤੀ ਇੰਨੀ ਕਰਾਈ ਹੁੰਦੀ ਇੰਸ਼ੋਰੈਂਸ, ਅਗਰ ਮੈਂ ਤੀਸਰੇ ਬੰਦੇ ਨੂੰ ਲਿਜਾਣ ਦੀ ਇੰਸ਼ੋਰੈਂਸ ਕਰਾਈ ਆ ਤਾਂ ਉਹਨੂੰ ਮਿਲਣੀ, ਨਹੀਂ ਤਾਂ ਕਿਸ ਤੀਸਰੇ ਪਰਸਨ ਨੂੰ ਇੰਸ਼ੋਰੈਂਸ ਨਹੀਂ ਮਿਲਦੀ। ਜਿੱਦਾਂ ਮੋਟਰੀਨਾ ਨੇ ਆਪਣੀ ਮੋਟਰੀਨਾ ਹੁੰਦੀ ਜਿਹੜੀ ਇਹ ਇੱਕ ਕੋਂਦੂਛੈਂਤੀ ਦੀ ਹੁੰਦੀ ਆ ਅਤੇ ਦੋ ਦੀ ਵੀ ਹੁੰਦੀ ਸੀ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਛੋਟੇ ਛੋਟੇ ਤਾਰਗੇ ਆਉਂਦੇ ਸੀ, ਹੁਣ ਤਾਂ ਤਾਰਗਾ ਹੁੰਦਾ ਚੋਰਸ, ਇਸ ਤੋਂ ਪਹਿਲਾਂ ਇੱਕ ਛੋਟਾ ਤਾਰਗਾ ਹੋਰ ਹੁੰਦਾ ਸੀਗਾ ਉਹ ਇੱਕ ਬੰਦੇ ਦਾ ਹੁੰਦਾ ਸੀਗਾ, ਉਹਦੇ ਨਾਲ ਇੰਸ਼ੋਰੈਂਸ ਇੱਕ ਬੰਦੇ ਦੀ ਸੀਗੀ, ਲੇਕਿਨ ਆਪਣੇ ਕੀ ਕਰਦੇ ਇੱਕ ਹੋਰ ਪਿੱਛੇ ਬਿਠਾ ਲੈਂਦੇ ਸੀਗੇ ਅਤੇ ਉਸ ਨੂੰ ਕਲੇਮ ਨਹੀਂ ਮਿਲਦਾ ਅਗਰ ਉਹਨੂੰ ਸੱਟ ਲੱਗ ਜੇ। ਸੋ ਜਿੰਨੇ ਬੰਦਿਆਂ ਦੀ ਆਪਾਂ ਇੰਸ਼ੋਰੈਂਸ ਕਰਵਾਈ ਆ ਉਨਿਆਂ ਨੂੰ ਹੀ ਕਲੇਮ ਮਿਲਣਾ, ਅਗਰ ਗੱਡੀ 'ਚ ਮੈਂ ਤੈਰਸੀ ਤ੍ਰਸਪੁਰਤਾ ਦੀ ਥਰਡ ਪਰਸਨਲ ਜਾਨ ਵਾਸਤੇ ਇੰਸ਼ੋਰੈਂਸ ਕਰਵਾਈ ਹੈ ਤਾਂ ਜਾ ਕੇ ਉਹਦੀ ਭਰਪਾਈ ਹੋਣੀ ਹੈਗੀ ਉੱਥੇ। ਦੇਰੋ ਅਗਲੇ ਪੈਰਾਗ੍ਰਾਫ 'ਚ ਆਪਾਂ ਗੱਲ ਕਰਾਂਗੇ ਵੀ ਜਦ ਇੰਸ਼ੋਰੈਂਸ ਖਤਮ ਹੋ ਜਾਂਦੀ ਆ ਉਦੋਂ ਕੀ ਹੁੰਦਾ ਹੈ, ਜਦ ਇੰਸ਼ੋਰੈਂਸ ਖਤਮ ਹੋ ਜਾਂਦੀ ਆ ਉਦੋਂ ਆਪਾਂ ਨੂੰ ਗੱਡੀ ਰੋਡ 'ਤੇ ਨਾ ਖੜੀ ਕਰ ਸਕਦੇ ਹਾਂ ਅਤੇ ਨਾ ਹੀ ਆਪਾਂ ਗੱਡੀ ਨੂੰ ਚਲਾ ਸਕਦੇ ਹਾਂ, ਆਪਣੀ ਗੱਡੀ ਖੜੀ ਕਰਨ 'ਤੇ ਕਾਫੀ ਵੱਡਾ ਜੁਰਮਾਨਾ ਹੋ ਸਕਦਾ ਆ ਅਤੇ ਗੱਡੀ ਨੂੰ ਚੱਕਣ ਦਾ ਵੀ ਆਰਡਰ ਹੈਗਾ ਆ। ਇੱਕ ਵਾਰੀ ਇੰਸ਼ੋਰੈਂਸ ਖਤਮ ਹੋ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਸਿਰਫ ਇੰਸ਼ੋਰੈਂਸ ਪੇ ਕਰਨੀ ਆ ਅਤੇ ਜਾ ਕੇ ਆਪਣੀ ਗੱਡੀ ਚਲਾਉਣੀ ਸ਼ੁਰੂ ਕਰ ਦਿਓ, ਇਹ ਨਹੀਂ ਕਿ ਇੰਸ਼ੋਰੈਂਸ ਖਤਮ ਹੋਈ ਦੁਬਾਰਾ ਗੱਡੀ ਫਿਰ ਪਾਸ ਕਰਾਉਣੀ ਪੈਂਦੀ ਹੈ, ਪਾਸ ਤਾਂ ਕਰਾਓ ਅਗਰ ਉਹਦੀ ਰਿਵੀਜ਼ਨ ਕਰਾਉਣੀ ਆ, ਮੇਰੇ ਕੋਲ ਅੱਜ ਪੈਸੇ ਨਹੀਂ ਹੈਗੇ
ਮੈਂ ਮਹੀਨੇ ਬਾਅਦ ਇੰਸ਼ੋਰੈਂਸ ਕਰਾਉਣੀ ਹੈ। ਮਹੀਨਾ ਗੱਡੀ ਖੜੀ ਰਹਿਣ ਦਿਉ, ਜਦੋਂ ਜੇਬ 'ਚ ਤਨਖਾਹ ਆਏਗੀ, ਪੈਸੇ ਆਉਣਗੇ, ਜਾ ਕੇ ਇੰਸ਼ੋਰੈਂਸ ਦੇ ਪੈਸੇ ਦਿਉ ਅਤੇ ਆਪਣੀ ਗੱਡੀ ਚਲਾਉਣੀ ਸ਼ੁਰੂ ਕਰ ਦਿਉ। ਦੁਬਾਰਾ ਗੱਡੀ ਨੂੰ ਪਾਸ ਕਰਾਉਣ ਦੀ ਲੋੜ ਨਹੀਂ ਹੈਗੀ, ਠੀਕ ਆ। ਕੁਆਂਦੋ ਲਾ ਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀਲੇ ਐ ਸਕਦੂਤਾ, ਸਕਦੂਤਾ ਦਾ ਖਤਮ ਹੋਣਾ, ਸਕਦੂਤਾ। ਅਗਰ ਆਪਣੀ ਗੱਡੀ ਦੀ ਇੰਸ਼ੋਰੈਂਸ ਖਤਮ ਹੋ ਗਈ ਆ, ਦੀ ਵਲਦਿਤਾ, ਵਲਦਿਤਾ ਉਹਦੀ ਬੁਨਿਆਦ, ਕੁਆਂਦੋ ਲਾ ਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀਲੇ ਆਉਤੋ ਐ ਸਕਦੂਤਾ, ਇਲ ਵੀਕੋਲੋ ਗੱਡੀ ਦੇਵੇ ਸਿਰੇ ਸੋਤੋ ਪੋਸਤੋ, ਸੋਤੋ ਪੋਸਤ ਗੱਡੀ ਨੂੰ ਪੇਸ਼ ਕਰਨਾ ਪੈਂਦਾ ਆ। ਆ ਕੋਲਾਉਦੋ ਟੈਕਨੀਕੋ, ਕੋਲਾਉਦੋ ਟੈਕਨੀਕੋ ਜਿੱਥੇ ਗੱਡੀਆਂ ਨੂੰ ਪਾਸ ਕਰਦੇ ਨੇ, ਉਹਨੂੰ ਕਹਿੰਦੇ ਨੇ ਕੋਲਾਉਦੋ ਟੈਕਨੀਕੋ। ਪ੍ਰੀਮਾ ਦੀਐਸਰ ਰਿਮੇਸੋ ਇਨ ਚੀਰਖੋ ਲਸਨੇ, ਰੋਡ 'ਤੇ ਚਾੜਨ ਤੋਂ ਪਹਿਲਾਂ ਰਿਮੇਸੋ ਇਨ ਚਿਰਕੂਲਾਸੀਓਨ, ਵੀ ਰੋਡ 'ਤੇ ਦੁਬਾਰਾ ਗੱਡੀ ਚੜ੍ਹਨ ਤੋਂ ਪਹਿਲਾਂ ਉਹਨੂੰ ਦੁਬਾਰਾ ਪਾਸ ਕਰਵਾਉਣਾ ਪੈਂਦਾ ਹੈਗਾ ਉੱਥੇ, ਫਾਲਸੋ। ਸਵਾਲ ਨੰਬਰ 2, ਕੁਆਂਦੋ ਅਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀ ਲਿਆਓ ਤੋ, ਕਿ ਹੁਣ ਆਪਾਂ ਉੱਪਰ ਪੜ੍ਹਿਆ ਨਹੀਂ ਟਾਈਟਲ ਆਰ ਸੀ ਏ, ਉਹਦੀ ਫੁੱਲ ਫੋਰਮ ਆ ਰਿਸਪੋਂਸਬਿਲਿਟੀ ਚਿਵੀ ਲਿਆਓ ਤੋ, ਗੱਡੀ ਚਲਾਉਣ ਦੀ ਰਿਸਪੋਂਸਬਿਲਿਟੀ ਕਵਰ ਕਰਦਾ ਆ। ਐਸ ਕਦੂ ਤਦੀ ਵਲਦਿੱਤਾ, ਇਹਦੀ ਬੁਨਿਆਦ ਉੱਥੇ ਖਤਮ ਹੋ ਗਈ ਆ। ਸੀ ਇੰਕੋਰੇ ਉਹਨਾਂ ਸੰਸਿਓਨੇ, ਸੰਸਿਓਨੇ ਕਹਿੰਦੇ ਆ ਜੁਰਮਾਨੇ ਨੂੰ, ਮੂਲਤੇ ਨੂੰ ਸੰਸਿਓਨੇ ਕਹਿੰਦੇ ਨੇ, ਅਤੇ ਇੰਕੋਰੇ ਮਤਲਬ ਹੁੰਦਾ ਹੋਣਾ। ਸੇ ਸੀ ਚਿਰਕੁਲਾ, ਅਗਰ ਆਪ ਚੱਲ ਰਹੇ ਹੋ, ਚੱਲਦੇ ਪਿਓ, ਉਸ ਇਲਾਸ਼ਾ ਜਾਂ ਛੋੜ ਕਰ ਚਲੇ ਗਏ ਹੋ, ਇਨਸੋਸਤਾ ਪਾਰਕਿੰਗ ਮੇ ਇਲ ਵੀਕੋਲੋ ਸੁਲਿਸਤਰਾ ਦੇ ਪਬਲਿਕ, ਅਗਰ ਪਬਲਿਕ ਸੜਕ ਵਿੱਚ ਗੱਡੀ ਖੜੀ ਕਰਕੇ ਚਲੇ ਗਏ ਹੋ ਤਾਂ ਤੁਹਾਨੂੰ ਉੱਥੇ ਜੁਰਮਾਨਾ ਵੀ ਕੀਤਾ ਜਾ ਸਕਦਾ ਹੈਗਾ ਉੱਥੇ। ਵੇਖੋ ਹੁਣ ਆਪਾਂ ਅਕਸਰ ਘਰਾਂ ਦੇ ਬਾਹਰ ਗੱਡੀ ਖੜੀ ਰਹਿਣ ਦਿੰਦੇ ਹਾਂ, ਅਗਰ ਇੰਸ਼ੋਰੈਂਸ ਖਤਮ ਆ ਤਾਂ ਉੱਥੇ ਗੱਡੀ ਵੀ ਨਹੀਂ ਖੜੀ ਕਰ ਸਕਦੇ, ਉਹਨੂੰ ਗੱਡੀ ਨੂੰ ਅੰਦਰ ਲਗਾਉਣਾ ਪੈਂਦਾ ਆ ਕਿ ਬਾਈ ਚਾਂਸ ਕੋਈ ਲੰਘਦਾ ਵੜਦਾ ਮਾਰ ਗਿਆ ਤਾਂ ਉਹਦਾ ਕਲੇਮ ਕਿਸੇ ਨੂੰ ਨਹੀਂ ਨਾ ਮਿਲਣਾ ਹੈ ਨਾ ਕਿਸੇ ਨੇ ਦੇਣਾ ਉਸਦਾ। ਸਵਾਲ ਨੰਬਰ 3, ਕੁਆਂਦੋ ਅਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀ ਲਿਆਓ ਤੋ ਐਸ ਕਦੂ, ਤਾਂ ਅਗਰ ਗੱਡੀ ਦੀ ਇੰਸ਼ੋਰੈਂਸ ਖਤਮ ਹੋ ਜੇ, ਸੀ ਪੋ ਕੋਨਟੀਨੁਆਰੇ ਲਗਾਤਾਰ ਉਜ਼ਾਰੇ, ਤੁਸੀਂ ਇਸਤੇਮਾਲ ਕਰ ਸਕਦੇ ਹੋ ਵੀ ਕੋਲੋ ਸੋਲੋ ਪਰ ਬ੍ਰੈਵੀ ਤਰਜੀਤੀ, ਬ੍ਰੈਵੀ ਤਰਜੀਤੀ ਨਜ਼ਦੀਕ ਜਾਣੇ ਕੇ ਲੀਏ, ਬ੍ਰੈਵੀ ਤਰਜੀਤੀ ਹੁੰਦਾ ਲਾਗੇ ਜਾਣ ਲਈ, ਆਪਾਂ ਗੱਡੀ ਦਾ ਇਸਤੇਮਾਲ ਉੱਥੇ ਕਰ ਸਕਦੇ ਹਾਂ ਉੱਥੇ, ਫਾਲਸੋ। ਸਵਾਲ ਨੰਬਰ 4, ਕੁਆਂਦੋ ਲਾ ਸਿਕੁਰਾਸੀਓਨ ਐ ਪਰ ਰਿਸਪੋਂਸਬਿਲਿਟੀ ਚ ਵੀ ਲਿਆਓ ਤੋ, ਅਗਰ ਗੱਡੀ ਦੀ ਇੰਸ਼ੋਰੈਂਸ ਸਕਦੂਤਾ ਦੀ ਵੱਲ ਦਿੱਤਾ, ਇਸਕੀ ਬੁਨਿਆਦ ਖਤਮ ਹੋ ਗਈ ਆ। ਸੀ ਪੋ ਉਤਲੀ ਜ਼ਾਰੇ, ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਇਲ ਵੀ ਕੋਲੋ ਗੱਡੀ ਦਾ ਸੋਲੋ ਸੁਲ ਟੈਰੀਟੋਰੀਓ, ਟੈਰੀਟੋਰੀਓ ਇਟਲੀਆਨੋ ਇਟਲੀ ਦੀ ਧਰਤੀ ਉੱਪਰ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ ਉੱਥੇ, ਫਾਲਸੋ। 5 ਨੰਬਰ, ਕੁਆਂਦੋ ਲਾ ਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀਲੇ ਆਉਤੋ ਐਸ ਕਦੂਤਾ, ਅਗਰ ਗੱਡੀ ਦੀ ਇੰਸ਼ੋਰੈਂਸ ਖਤਮ ਹੋਈ ਹੋਵੇ, ਐ ਪੋਸੀਬਿਲ ਕੋਨਟੀਨੂਆਰ, ਵੀ ਤੁਸੀਂ ਲਗਾਤਾਰ ਅਦੋਜ਼ਾਰੇ ਯੂਜ਼ ਕਰ ਸਕਦੇ ਹੋ, ਇਸਤੇਮਾਲ ਕਰ ਸਕਦੇ ਹੋ ਵੀ ਕੋਲੋ ਗੱਡੀ ਦਾ ਸੋਲੋ ਸਿਰਫ ਤਬੀ ਸੇ ਸੀ ਦਿਸਪੋਸਤੀ, ਅਗਰ ਤੁਸੀਂ ਇਸ ਕਾਬਲ ਹੋ ਦਿਸਪੋਸਤੀ ਪਗਾਰੇ ਪੇ ਕਰਨ ਦੇ ਲਈ, ਪਰਸਨਲ ਮਿਹਨਤੇ ਪਰਸਨਲ ਤੌਰ 'ਤੇ ਏਵੈਂਤੁਆਲੀ ਦਾਨੀ, ਏਵੈਂਤੁਆਲੀ ਦਾਨੀ ਕੋਈ ਵੀ ਨੁਕਸਾਨ ਅਰੇਕਾਤੀ ਕੀਤਾ ਹੋਇਆ, ਅਗਰ ਤੁਸੀਂ ਕੋਈ ਵੀ ਨੁਕਸਾਨ ਕੀਤਾ ਤਾਂ ਪਰਸਨਲ ਤੌਰ 'ਤੇ ਤੁਹਾਡੇ ਕੋਲ ਇੰਨੇ ਕੁ ਪੈਸੇ ਹੈਗੇ ਆ ਵੀ ਪੇ ਕਰ ਸਕਦੇ ਹੋ, ਫਿਰ ਤੁਸੀਂ ਬਿਨਾਂ ਇੰਸ਼ੋਰੈਂਸ ਤੋਂ ਗੱਡੀ ਚਲਾ ਸਕਦੇ ਹੋ ਉੱਥੇ, ਫਾਲਸੋ। ਮਤਲਬ ਕਿ ਅਗਰ ਮੰਨ ਲਓ ਮੇਰੇ ਕੋਲ ਇੱਥੇ ਪਰ 10-15 ਹਜ਼ਾਰ ਯੂਰੋ ਜੇਬ 'ਚ ਰਹਿੰਦੇ ਤਾਂ ਮੈਂ ਬਿਨਾਂ ਇੰਸ਼ੋਰੈਂਸ ਤੋਂ ਗੱਡੀ ਚਲਾ ਸਕਦਾ ਉੱਥੇ, ਫਾਲਸੋ। ਕੋਈ ਗਰੀਬ ਆ ਜਾਂ ਕੋਈ ਅਮੀਰ ਆ, ਸਾਰਿਆਂ ਨੂੰ ਇੰਸ਼ੋਰੈਂਸ ਕਰਾ ਕੇ ਗੱਡੀ ਰੋਡ 'ਤੇ ਚਾੜਨੀ ਚਾਹੀਦੀ ਆ। ਸਵਾਲ ਨੰਬਰ 6, ਕੁਆਂਦੋ ਲਾ ਸਿਕੁਰਾਸੀਓਨ ਪੇਰ ਰਿਸਪੋਂਸਬਿਲਿਟੀ ਚਿਵੀਲੇ ਆਉ ਤੋ, ਅਗਰ ਗੱਡੀ ਦੀ ਇੰਸ਼ੋਰੈਂਸ ਸਕਦੂਤਾ ਦੀ ਵਲਦਿੱਤਾ, ਇਸਕੀ ਬੁਨਿਆਦ ਖਤਮ ਹੋ ਗਈ ਹੈ। ਸੀ ਪੋ ਇਨਕੋਰੜੇ ਨੇ ਲਾ ਕੁੰਫੀਸਕਾ, ਓਕੇ ਕੁੰਫੀਸਕਾ ਤੋਂ ਗੱਡੀ ਨੂੰ ਚੱਕ ਲੈਂਦੇ ਨੇ, ਗੱਡੀ ਨੂੰ ਲੈ ਕੇ ਚਲੇ ਜਾਂਦੇ ਨੇ, ਉਹਨੂੰ ਕੁੰਫੀਸਕਾ ਕਹਿੰਦੇ ਨੇ, ਗੱਡੀ ਨੂੰ ਬਲੋਕ ਕਰ ਦੇਣਾ, ਵੀ ਗੱਡੀ ਨੂੰ ਚੱਕ ਕੇ ਬਲੋਕ ਕਰਨ ਦਾ ਆਰਡਰ ਹੈਗਾ ਆ, ਅਗਰ ਆਪਾਂ ਬਿਨਾਂ ਇੰਸ਼ੋਰੈਂਸ ਤੋਂ ਗੱਡੀ ਚਲਾ ਰਹੇ ਹਾਂ ਉੱਥੇ। ਵੇਰੋ ਐਵੀਅਤਾ ਤੋਂ ਉਤਲੀਜ਼ਾ ਰਲ ਵੀ ਕੋਲੋ ਪ੍ਰੀਵੋ ਤਾਂ ਬਿਨਾਂ, ਪ੍ਰੀਵੋ
ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜਿੱਦਾਂ ਬਗੈਰ, ਇਟਾਲੀਅਨ 'ਚ ਸੈਂਸਾ ਹੁੰਦਾ ਆ, ਉਹਨੂੰ ਪ੍ਰੀਵੋ ਕਹਿੰਦੇ ਨੇ। ਕੋਪਰਤੂਰਾ ਸਿਕੁਰਤੀਵਾ, ਬਿਨਾਂ ਇੰਸ਼ੋਰੈਂਸ ਤੋਂ ਗੱਡੀ ਨੂੰ ਚਲਾਉਣ ਦੀ ਮਨਾਹੀ ਆ ਸੁਲੇਸਤਰਾ ਦੇ ਪੂਬਲਿਕੇ। ਅਗਲਾ ਆਪਾਂ ਪਬਲਿਕ ਸੜਕ ਦੀ ਗੱਲ ਕਰੀਏ ਤੇ ਵਿਅਤਾ ਤੋਂ ਮਨਾਹੀ ਆ ਪ੍ਰੀਵੋ, ਬਗੈਰ ਇੰਸ਼ੋਰੈਂਸ ਕਰਾਉਣ ਤੋਂ ਉੱਥੇ ਵੇਰੋ। ਸਵਾਲ ਨੰਬਰ 8, ਕੁਆਂਦੋ ਲਾ ਸਿਕੁਰਾਸੀਓਨ ਏ ਪੇਰ ਰਿਸਪੋਨਸਾਬਿਲਿਟੀ ਚਿਵਿਲ ਆਉਟੋ ਐ ਸਕਦੂਤ, ਅਗਰ ਗੱਡੀ ਦੀ ਇੰਸ਼ੋਰੈਂਸ ਸਕਦੂਤਾ ਖਤਮ ਹੋਈ ਹੋਵੇ। ਐ ਪੋਸੀਬਿਲੇ ਲਸ਼ਾ ਰਿਲਵੀ ਕੋਲਨਸੋਸ, ਤਾਂ ਗੱਡੀ ਪਾਰਕਿੰਗ 'ਚ ਖੜੀ ਕਰ ਸਕਦੇ ਹਾਂ ਸੁਲੇਸਤਰਾ ਦੇ ਪਬਲਿਕੇ। ਪਬਲਿਕ ਸੜਕ ਦੀਆਂ ਜਿਹੜੀਆਂ ਪਰਕੇਜੋ ਹੁੰਦੀਆਂ ਨੇ ਉਹਦੇ ਉੱਪਰ ਆਪਾਂ ਗੱਡੀ ਪਾਰਕਿੰਗ ਸੁਸਤਾਰੇ ਕਰਕੇ ਜਾ ਸਕਦੇ ਹਾਂ ਉੱਥੇ। ਫਾਲਸੋ। ਅਗਲੇ ਪੈਰਾਗ੍ਰਾਫ 'ਚ ਆਪਾਂ ਗੱਲ ਕਰਾਂਗੇ, ਇੱਕ ਮਾਸੀ ਮਾਲੇ ਰਕਮ ਹੁੰਦੀ ਹੈ। ਮਾਸੀ ਮਾਲੇ ਮਤਲਬ ਹੁੰਦਾ ਆ ਇੱਕ ਐਸੀ ਰਕਮ ਜੋ ਇੰਸ਼ੋਰੈਂਸ ਕੰਪਨੀ ਐਕਸੀਡੈਂਟ ਹੋਣ 'ਤੇ ਅਗਲੀ ਪਾਰਟੀ ਨੂੰ ਦਿੰਦੀ ਆ। ਜਿੱਦਾਂ ਪਹਿਲਾਂ ਦੱਸ ਕੇ ਹਟਿਆ ਕਿ ਅਗਰ ਮੈਂ 500 ਦੀ ਕਰਾਈ ਆ ਅਤੇ 500 'ਚ ਮੈਨੂੰ ਕਲੇਮ ਮਿਲਣਾ ਸੀਗਾ ਮੰਨ ਲਓ 5 ਲੱਖ ਯੂਰੋ ਦਾ, ਅਗਰ ਉੱਥੇ ਮੈਂ 6 ਲੱਖ ਯੂਰੋ ਦਾ ਨੁਕਸਾਨ ਕਰਤਾ ਆ ਤਾਂ 1 ਲੱਖ ਮੈਨੂੰ ਆਪਣੇ ਪੱਲਿਓਂ ਦੇਣਾ ਪੈਣਾ ਆ। ਮਤਲਬ ਕਿ ਇੰਸ਼ੋਰੈਂਸ ਕੰਪਨੀ ਉਹੀ ਕਵਰ ਕਰਦੀ ਆ ਜਿੰਨੀ ਕੁ ਤੁਸੀਂ ਇੰਸ਼ੋਰੈਂਸ ਤਾਰੀ ਆ। ਇਹਨੂੰ ਵਧਾ ਸਕਦੇ ਆ ਆਪਣੀ ਮਰਜ਼ੀ ਦੇ ਨਾਲ। ਹੁਣ ਜਿੱਦਾਂ ਮੈਂ ਐਗਜ਼ਾਮਪਲ ਦਿੰਦਾ, ਮੈਂ ਪਹਿਲਾਂ ਇੰਸ਼ੋਰੈਂਸ ਕਰਾਉਂਦਾ ਸੀਗਾ 10 ਲੱਖ ਦੇ ਕਲੇਮ ਤੱਕ, ਲੇਕਿਨ ਹੁਣ ਮੇਰਾ ਸਫ਼ਰ ਜ਼ਿਆਦਾ ਆ ਨਾ, ਮੈਂ ਤੁਰਿਆ ਫਿਰਦਾ, ਹੁਣ ਮੈਂ 60 ਲੱਖ ਤੱਕ ਕਰਾਈ ਹੋਈ ਆ ਵੀ ਅਗਰ ਮੇਰੀ ਗੱਡੀ ਨਾਲ ਕਿਸੇ ਨੂੰ ਨੁਕਸਾਨ ਹੁੰਦਾ ਤਾਂ 60 ਲੱਖ ਯੂਰੋ ਤੱਕ ਇੰਸ਼ੋਰੈਂਸ ਕੰਪਨੀ ਦੇਗੀ, ਉਸ ਤੋਂ ਅੱਗੇ 1 ਰੁਪਈਆ ਉੱਪਰ ਲੱਗਦਾ ਉਹ ਮੈਂ ਦਾਂਗਾ। ਹੁਣ 100 150 ਦੇ ਕੇ ਫਾਲਤੂ ਸਰ ਜਾਂਗੇ, ਲੇਕਿਨ ਖੁਦਾ ਨਾ ਖਾਫ ਕੁਛ ਨਹੀਂ ਪਤਾ ਹੁੰਦਾ ਰੋਡ 'ਤੇ ਚੱਲਣ ਸਮੇਂ ਕੀ ਹੋ ਜਾਣਾ ਹੈ। ਆਪਾਂ ਸੋਚਦੇ ਵੀ ਅਸੀਂ ਕਿਹੜਾ ਕਿਸੇ 'ਚ ਗੱਡੀ ਮਾਰਨ ਲੱਗੇ ਹਾਂ, ਲੇਕਿਨ ਅਗਰ ਉਸ ਟਾਈਮ ਲੱਗ ਜੇ ਤਾਂ ਆਪਣੀ ਪ੍ਰੋਪਰਟੀ ਬੰਦਾ ਵੇਚ ਕੇ ਵੀ ਜਾਨ ਨਹੀਂ ਛੱਡਿੰਦੀ ਹੈਗੀ। ਸੋ 100 150 ਫਾਲਤੂ ਭਰਨ ਨਾਲ ਅਗਰ ਆਪਾਂ ਨੂੰ ਲੱਖਾਂ ਦਾ ਕਲੇਮ ਮਿਲ ਰਿਹਾ ਹੈ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਉਸ ਰਕਮ ਨੂੰ ਕਹਿੰਦੇ ਆ ਮਾਸੀ ਮਾਲੇ। ਮਾਸੀ ਮਾਲੇ ਤੁਹਾਡੇ ਸਵਾਲ ਦੇ ਵਿੱਚ ਲਿਖਿਆ ਮਾਸੀ ਮਾਲੇ, ਇਹ ਘੱਟ ਤੋਂ ਘੱਟ ਹੁੰਦਾ ਕਾਨੂੰਨੀ ਤੌਰ 'ਤੇ, ਅਤੇ ਵੱਧ ਤੋਂ ਵੱਧ ਇਹਨੂੰ ਬੰਦਾ ਡਰਾਈਵਰ ਆਪਣੀ ਮਰਜ਼ੀ ਨਾਲ ਡਿਸਾਈਡ ਕਰ ਸਕਦਾ। ਹੁਣ ਘੱਟ ਤੋਂ ਘੱਟ ਇਹ ਥੋੜ੍ਹਾ ਕਹਾਂਗੇ ਮੈਨੂੰ 20 ਰੁਪਏ ਦੀ ਕਰਦੇ ਐਤ ਕੀ, ਘੱਟ ਤੋਂ ਘੱਟ ਤਾਂ ਹੋਣੀ ਇਹਨੇ ਦੀ ਕਰਨੀ ਪੈਣੀ ਆ, ਵੱਧ ਤੋਂ ਵੱਧ ਮੈਂ ਜਿੰਨੀ ਮੇਰੀ ਜੇਬ 'ਚ ਪੈਸਾ ਹੈ ਉਹਦੇ ਹਿਸਾਬ ਨਾਲ ਇਹਨੂੰ ਵਧਾਉਂਦਾ ਰਹਾਂਗਾ। ਅਗਰ ਮੈਨੂੰ ਲੱਗਦਾ ਕਿ ਮੇਰਾ ਮੇਰੇ ਜਿਸ ਰੋਡ 'ਤੇ ਮੈਂ ਸਫ਼ਰ ਕਰਦਾ ਕੋਈ ਬੰਦਾ ਥੱਲੇ ਆ ਸਕਦਾ ਜਾਂ ਗੱਡੀ ਨੂੰ ਨੁਕਸਾਨ ਦੇ ਸਕਦਾ, ਉਨੀ ਆਪਾਂ ਇਹਨੂੰ ਵਧਾ ਵੀ ਸਕਦੇ ਹਾਂ। ਲਾ ਚੀਫਰਾ ਮਿਨੀਮਾ ਦੀ ਮਾਸੀ ਮਾਲੇ, ਮਾਸੀ ਮਾਲੇ ਕਮ ਸੇ ਕਮ ਜੋ ਹੁੰਦੀ ਆ ਦੇ ਲਾ ਪੋਲਿਸਾ ਅਸੀਕੁਰਾਸੀਓਨੇ ਆਰ ਸੀ ਏ ਦੀ, ਜਿਹੜੀ ਘੱਟ ਤੋਂ ਘੱਟ ਹੁੰਦੀ ਆ ਰਿਸਪੋਨਸਾਬਿਲਤਾ ਚਿਵਿਲੇ ਆਊਟੋ ਵੀਏਨੇ ਸਟਾਬਿਲੀ ਤੋਂ, ਸਟਾਬਿਲੀ ਤੋਂ ਮਤਲਬ ਹੁੰਦਾ ਫਿਕਸ ਕਰਨਾ, ਦਲਾ ਲੇਜੇ, ਜਿਹੜੀ ਘੱਟ ਤੋਂ ਘੱਟ ਆ ਕਾਨੂੰਨੀ ਤੌਰ 'ਤੇ ਫਿਕਸ ਕੀਤੀ ਜਾਂਦੀ ਹੈਗੀ ਉੱਥੇ ਵੇਰੋ। ਦੋ ਨੰਬਰ ਇਮਾਸੀਮਾਲੀ, ਮਾਸੀਮਾਲੇ ਸਮਝ ਗਏ ਕੀ ਹੁੰਦਾ, ਜਿਹੜੀ ਸਰਨਾ ਰਕਮ ਵੱਧ ਜਿਹੜੀ ਇੰਸ਼ੋਰੈਂਸ ਕੰਪਨੀ ਪਾਗਾ ਕਰਦੀ ਹੈ ਉਹਨੂੰ ਮਾਸੀਮਾਲੇ ਕਹਿੰਦੇ ਨੇ। ਦੇ ਲਾ ਪੋਲਿਸਾ ਦੀ ਅਸੀਕੁਰਾਸੀਓਨੇ ਆਰ ਸੀ ਏ ਦੀ ਰਿਸਪੋਨਸਾਬਿਲਤਾ ਚਿਵਿਲੇ ਆਊਟੋ ਸੋਨੋ ਲੇ ਸੋਮੇ, ਸੋਮੇ ਦੀ ਦਿਨਾਰੋ, ਸੋਮੇ ਦੀ ਦਿਨਾਰੋ ਹੁੰਦਾ ਪੈਸੇ, ਸੋਲ ਦੀ ਵੀ ਇਹ ਉਹ ਰਕਮ ਹੁੰਦੀ ਆ, ਇਹ ਉਹ ਸੋਲ ਦੀ ਹੁੰਦੀ ਹੈ, ਉਹ ਪੈਸੇ ਹੁੰਦੇ ਨੇ, ਦਿਨਾਰੋ ਹੁੰਦੇ ਪੈਸੇ। ਕਿ ਇੰਪਰੇਜ਼ਾ ਸਿਕੁਰਤਰੀ ਸੀ, ਜੋ ਇੰਸ਼ੋਰੈਂਸ ਕੰਪਨੀ ਰਿਸਕ ਆਉਤੇ ਵਾਪਸ ਲੈ ਲੈਂਦੀ ਆ, ਕੱਟ ਲੈਂਦੀ ਆ, ਓਈਆਨੋ ਦਲ ਪ੍ਰੋਪਰੀਓ ਕਲੀਐਂਟ, ਵੀ ਹਰ ਸਾਲ ਆਪਣੇ ਕਲਾਇੰਟ ਕੋ ਵਾਪਸ ਕੱਟ ਲੈਂਦੀ ਹੈਗੀ ਉੱਥੇ। ਫਾਲਸੋ। ਇਹ ਨਾ ਦਿੰਦੀ ਆ ਨਾ ਲੈਂਦੀ ਆ, ਇਹ ਇੱਕ ਐਸੀ ਰਕਮ ਹੈ ਜੋ ਖੜੀ ਆ, ਜਿੱਦਣ ਤੁਸੀਂ ਗੱਡੀ ਕਿਸੇ 'ਚ ਮਾਰਤੀ ਉਹਨਾਂ ਨੇ ਇਹਦੇ 'ਚੋਂ ਪੈਸੇ ਲੈ ਕੇ ਅਗਲੀ ਪਾਰਟੀ ਨੂੰ ਦੇਣੇ ਨੇ, ਤੁਹਾਨੂੰ ਕੁਛ ਨਹੀਂ ਮਿਲਣਾ ਹੈਗਾ ਡਰਾਈਵਰ ਨੂੰ, ਇਹ ਮਿਲਣੇ ਅਗਲੀ ਤੀਸਰੀ ਪਾਰਟੀ ਨੂੰ। ਸਵਾਲ ਨੰਬਰ 3 ਜੋ ਕਿ ਇੰਪੋਰਟੈਂਟ ਆ, ਇਮਾਸੀਮਾਲੀ ਦਲਾ ਪੋਲਿਸਾ ਦੀ ਅਸੀਕੁਰਾਸੀਓਨ, ਵੀ ਇੰਸ਼ੋਰੈਂਸ ਜੋ ਆਪਾਂ ਆਰ ਸੀ ਏ ਕਰਾਉਂਦੇ ਹਾਂ ਰਿਸਪੋਨਸਾਬਿਲਤਾ ਚਿਵਿਲੇ ਆਊਟੋ ਸੋਨੋ ਲਿੰਪੋਰਤੀ, ਇੰਪੋਰਟੋ ਵੀ ਕਹਿੰਦੇ ਆ ਰਕਮ ਨੂੰ, ਇੰਪੋਰਟੋ ਰਕਮ, ਮਾਸੀਮੀ ਜ਼ਿਆਦਾ ਤੋਂ ਜ਼ਿਆਦਾ, ਕਿ ਇੰਪਰੇਜ਼ਾ ਸਿਕੁਰਤਰੀਸ਼, ਜੋ ਇੰਸ਼ੋਰੈਂਸ ਕੰਪਨੀ ਇੰਪੇਨੀਆ ਪਗਾਰੇ, ਇੰਪੇਨੀਆ ਪਗਾਰੇ ਵੀ ਪੇ ਕਰਦੀ ਆ ਇਨਕਾਜ਼ ਦੀ ਇੰਚੀ ਦਿਨ 'ਤੇ, ਰੋਡ ਐਕਸੀਡੈਂਟ ਹੋਣ 'ਤੇ ਇੰਸ਼ੋਰੈਂਸ ਕੰਪਨੀ ਰਕਮ 'ਚੋਂ ਪਾਗਾ ਕਰਦੀ ਹੈ, ਉਸ ਨੂੰ ਮਾਸੀ ਮਾਲੇ ਕਿਹਾ ਜਾਂਦਾ ਹੈਗਾ ਉੱਥੇ ਵੀਰੋ। ਸਵਾਲ ਨੰਬਰ 4, ਇਮਾਸੀ ਮਾਲੀ ਦਲਾ ਪੋਲਿਸਾ ਦੀ ਅਸੀਕੁਰਾਸੀਓਨੇ ਆਰ ਸੀ ਏ,
ਜਿਹਨੂੰ ਆਪਾਂ ਕਹਿ ਸਕਦੇ ਹਾਂ ਰਿਸਪੋਨਸਬਿਲਿਟੀ ਸਿਵਿਲ ਆਟੋ ਵੈਂਗੋਨੋ ਰੈਸਟੀਟੂਇਟੀ ਓਕੇ ਰੈਸਟੀਟੂਇਟੀ ਮਤਲਬ ਹੁੰਦਾ ਹੈ ਵਾਪਸ ਕਰਨਾ ਕਿਸੇ ਨੂੰ ਕੋਈ ਚੀਜ਼ ਵਾਪਸ ਕਰਨ ਨੂੰ ਰੈਸਟੀਟੂਇਰੇ ਕਹਿੰਦੇ ਆ ਹਾਂਜੀ ਦਾ ਮਤਲਬ ਮੈਂ ਤੁਹਾਡੇ ਕੋਲ ਕੋਈ ਪੈਸੇ ਲਿੱਤੇ ਉਹਨੂੰ ਵਾਪਸ ਕਰਨ ਨੂੰ ਰੈਸਟੀਟੂਇਰੇ ਕਹਾਂਗੇ ਇੱਕ ਹੁੰਦਾ ਦਾਰੇ ਦਾਰੇ ਹੁੰਦਾ ਦੇਣਾ ਕਿਸੇ ਨੂੰ ਵਾਪਸ ਕਰਨ ਨੂੰ ਰੈਸਟੀਟੂਇਰੇ ਕਹਿੰਦੇ ਆ ਅਲ ਕਲੀਐਂਤੇ ਅਲ ਫਿਨੇ ਦੇ ਲਾਨੋ ਸਾਲ ਖਤਮ ਹੋਣ 'ਤੇ ਸਾਰੇ ਪੈਸੇ ਵਾਪਸ ਕਰ ਦਿੰਦੇ ਨੇ ਇਹ ਜਿਹੜੀ ਰਕਮ ਹੁੰਦੀ ਆ ਸੇ ਨੋਨ ਸੀ ਕਾਊਜ਼ੋਨੋ ਇੰਸੀਡੈਂਟ ਅਗਰ ਬੰਦਾ ਐਕਸੀਡੈਂਟ ਨਹੀਂ ਕਰਦਾ ਉਹਨੂੰ ਸਾਰੇ ਪੈਸੇ ਵਾਪਸ ਕਰ ਦਿੱਤੇ ਜਾਂਦੇ ਨੇ ਉੱਥੇ ਫਾਲਸੋ ਪੰਜ ਨੰਬਰ ਇਮਾ ਸੀਮਾ ਲਈ ਦਲਾ ਪੋਲਿਸਾ ਦੀ ਅਸੀਂ ਕੁਰਾਸੋ ਜੋ ਇੰਸ਼ੋਰੈਂਸ ਪੋਲਿਸੀ ਕਰਾਉਂਦੇ ਹਾਂ ਆਪਾਂ ਉਹਦੀ ਮਾਸੀ ਮਾਲੇ ਜਿਹੜਾ ਹੁੰਦਾ ਆ ਆਰ ਸੀ ਏ ਦਾ ਰਿਸਪੋਨਸਬਿਲਿਟੀ ਚ ਵੀ ਲਿਆਊਟੋ ਔਮੈਂਟੋ ਨੂੰ ਵੀ ਇਹ ਵਧਦੇ ਰਹਿੰਦੇ ਹਨ ਉਹੀ ਆਨੋ ਵੀ ਇਹ ਰਕਮ ਹਰ ਸਾਲ ਵਧਦੀ ਰਹਿੰਦੀ ਹੈਗੀ ਹੈ ਫਾਲਸੋ ਇਹ ਉੱਥੇ ਹੀ ਖੜੀ ਹੈ ਇਹਨੂੰ ਤੁਸੀਂ ਵਧਾਉਣਾ ਹੈ ਜਾਂ ਤੁਹਾਡੇ ਕੋਲ ਪੈਸੇ ਜ਼ਿਆਦਾ ਆ ਗਏ ਠੀਕ ਆ ਇਮਾ ਸੀਮਾ ਇਹ ਵੀ ਸਵਾਲ ਇੰਪੋਰਟੈਂਟ ਆ ਛੇ ਨੰਬਰ ਇਮਾ ਸੀਮਾ ਲਈ ਦਲਾ ਪੋਲਿਸਾ ਦੀ ਅਸੀਕੁਰਾਸੀਓਨ ਆਰ ਸੀ ਏ ਦੀ ਜੋ ਇੰਸ਼ੋਰੈਂਸ ਹੁੰਦੀ ਆ ਰਿਸਪੋਨਸਬਿਲਿਟੀ ਚ ਵੀ ਲਿਆਊਟੋ ਪੋਸੋ ਨੇ ਸਰੇ ਔਮੈਂਟਾ ਤੀਨ ਕੋ ਬੜਾਇਆ ਜਾ ਸਕਦਾ ਹੈ ਔਮੈਂਟਾ ਤੀ ਹੁੰਦਾ ਵਧਾਉਣਾ ਅਸ਼ੇਲਤਾ ਦਿਲ ਕਲੀਐਂਟ ਅਸ਼ੇਲਤਾ ਹੁੰਦਾ ਚੁਆਇਸ ਦਿਲ ਕਲੀਐਂਟ ਕਲਾਇੰਟ ਖੁਦ ਚਾਹੇ ਤੇ ਇਹਨੂੰ ਵਧਾ ਸਕਦਾ ਆ ਪਗਾਂਦੋ ਪੇ ਕਰਕੇ ਉਹਨਾਂ ਮਜੋਰ ਸੋਮ ਮਜੋਰੇ ਮਤਲਬ ਹੁੰਦਾ ਜ਼ਿਆਦਾ ਸੋਮ ਦਿਨਾਰ ਹੁੰਦਾ ਕਿਸਤ ਜਿਹੜੀ ਪੈਸੇ ਆਪਾਂ ਪੇ ਕਰਦੇ ਹਾਂ ਇੰਸ਼ੋਰੈਂਸ ਨੂੰ ਜਿਹੜੇ ਪੈਸੇ ਪੇ ਕਰਦਾ ਅਗਰ ਉਹ ਜ਼ਿਆਦਾ ਪੇ ਕਰਕੇ ਇਸ ਨੂੰ ਵਧਾ ਵੀ ਸਕਦਾ ਹੈਗਾ ਉੱਥੇ ਵੇਖੋ ਜਦੋਂ ਮੈਂ 500 ਤਾਰਦਾ 6 ਮਹੀਨਿਆਂ ਦੀ ਅਤੇ ਮੈਂ 600 ਕਰਕੇ ਇਹਨੂੰ ਵਧਾ ਸਕਦਾ ਵਾਂ ਮਤਲਬ ਕਿ ਮਾਸੀ ਮਾਲੇ ਇੱਕ ਐਸੀ ਰਕਮ ਆ ਜਿਹਨੂੰ ਕਲਾਇੰਟ ਚਾਹੇ ਤਾਂ ਵਧਾ ਵੀ ਸਕਦਾ ਹੈਗਾ ਉੱਥੇ ਵੇਖੋ ਅਗਲੇ ਜਿਹੜੇ ਚਾਰ ਸਵਾਲ ਨੇ ਇਹਨੇ ਬੋਨਸ ਅਤੇ ਮਾਲੂਸ ਉੱਪਰ ਬੋਨਸ ਮਾਲੂਸ ਮਤਲਬ ਹੁੰਦਾ ਕਲਾਇੰਟ ਦਾ ਅੱਛਾ ਰਿਕਾਰਡ ਜਾਂ ਕਲਾਇੰਟ ਦਾ ਮਾੜਾ ਰਿਕਾਰਡ ਜਿਹਨੂੰ ਆਪਾਂ ਕਹਿ ਸਕਦੇ ਹਾਂ ਪਲੱਸ ਪੁਆਇੰਟ ਜਾਂ ਮਾਈਨਸ ਪੁਆਇੰਟ ਮੈਂ ਜਿੱਦਾਂ ਹੁਣ ਇੰਸ਼ੋਰੈਂਸ ਆਪਣੀ ਗੱਲ ਕਰਦਾ ਮੈਂ ਤਾਰਦਾ ਸੀਗਾ 800 ਯੂਰੋ 6 ਮਹੀਨਿਆਂ ਦੀ ਫਿਰ ਤਾਰੀ 750 6 ਮਹੀਨਿਆਂ ਦੀ ਸਾਲ ਬਾਅਦ ਫਿਰ ਉਹਦੀ ਹੋ ਗਈ ਮੇਰੀ 700 ਫਿਰ 650 ਫਿਰ 600 ਜਿਹੜੀ ਇੰਸ਼ੋਰੈਂਸ ਉਹ ਸਾਲ ਬਾਅਦ ਘਟਦੀ ਰਹਿੰਦੀ ਹੈ ਅਗਰ ਤੁਸੀਂ ਉਸ ਸਾਲ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਕਰਦੇ ਲੇਕਿਨ ਅਗਰ ਉਸ ਸਾਲ ਤੁਸੀਂ ਕਿਸੇ 'ਚ ਗੱਡੀ ਤੁਸੀਂ ਮਾਰਤੀ ਆ ਤਾਂ ਤੁਹਾਡੀ ਚੁੱਕ ਨੇ ਵਧਾ ਵੀ ਦੇਣੀ ਆ ਹਾਂਜੀ ਕਲੇਮ ਜਿਹੜਾ ਮਾਸੀ ਮਾਲ ਹੈ ਇਹ ਉਨਾ ਹੀ ਰਹਿਣਾ ਆ ਇੰਸ਼ੋਰੈਂਸ ਵੱਧਦੀ ਘਟਦੀ ਰਹਿੰਦੀ ਹੁਣ ਜਿੱਦਾਂ ਐਗਜ਼ਾਮਪਲ ਤੌਰ 'ਤੇ ਤੁਸੀਂ ਨਵਾਂ ਲਾਇਸੈਂਸ ਲੈ ਰਹੇ ਹੋ ਤੁਹਾਨੂੰ ਮੰਨ ਲਓ ਐਗਜ਼ਾਮਪਲ ਤੌਰ 'ਤੇ ਪਹਿਲੀ ਕਲਾਸ ਜਿਹੜੀ ਮਿਲਣੀ 14ਵੀਂ ਕਲਾਸ ਹੁੰਦੀ ਉਹ ਕੁਤੁਰ ਦੀ ਚੈਜ਼ੀਮਾ 14ਵੀਂ ਤੁਸੀਂ ਪਹਿਲੇ ਸਾਲ ਤਾਰੀ ਆ 1000 ਯੂਰੋ ਸਾਲ ਬਾਅਦ ਤੁਹਾਡੀ 13ਵੀਂ ਕਲਾਸ ਆ ਗਈ ਫਿਰ 12ਵੀਂ ਫਿਰ 11ਵੀਂ ਫਿਰ 10ਵੀਂ 5 ਸਾਲ ਲੱਗੇ 10ਵੀਂ 'ਚ ਪਹੁੰਚਣ ਨੂੰ ਤੁਸੀਂ ਪਹੁੰਚ ਕੇ ਕਰਦੇ ਕਰਦੇ 600 ਤੋਂ ਪਹੁੰਚ ਗਏ ਤੁਸੀਂ 300 ਤੇ ਮੰਨ ਲਓ ਅਗਰ 10ਵੀਂ ਕਲਾਸ 'ਚ ਤੁਹਾਡੀ ਕਿਸੇ 'ਚ ਗੱਡੀ ਵੱਜ ਜਾਂਦੀ ਹੋ ਸਕਦਾ ਦੁਬਾਰਾ ਫਿਰ 14 ਤੋਂ ਲੈ ਆਉਣੋ ਮਤਲਬ ਕਿ ਘਟਦੀ ਸਾਲ ਬਾਅਦ ਦਾ ਵੱਧੀ ਮਿੰਟ 'ਚ ਆਓ ਇਹ ਵੱਧੀ ਇਸ ਤਰ੍ਹਾਂ ਜਿੰਨਾ ਤੁਸੀਂ ਨੁਕਸਾਨ ਕੀਤਾ ਆ ਉਹਨੂੰ ਤੁਹਾਡੇ ਪੂਰੇ ਸਾਲ 'ਚੋਂ 50 ਰੁਪਏ ਬਚੇ ਨੇ ਅਤੇ ਗੱਡੀ ਤੁਸੀਂ ਮਾਰਤੀ 5000 ਦੀ ਅੱਗੇ ਕਿਸੇ 'ਚ ਸੋ ਉਹਨਾਂ ਨਾਲ ਚੁੱਕ ਕੇ ਵਧਾ ਦਿੰਦੀ ਆ ਜਿਹੜੀ ਨਵੀਂ ਇੰਸ਼ੋਰੈਂਸ ਹੁੰਦੀ ਆ ਇਹ ਬੜੀ ਮਹਿੰਗੀ ਹੁੰਦੀ ਹੈ ਵਜ੍ਹਾ ਕੀ ਕਿ ਡਰਾਈਵਰ ਨਵਾਂ ਹੁੰਦਾ ਆ ਐਕਸਪੀਰੀਅੰਸ ਘੱਟ ਹੁੰਦਾ ਹੁਣ ਕਦੀ ਵੀ ਤੁਸੀਂ ਗੱਡੀ ਲੈਣੀ ਆ ਉਹ ਕਿਸੇ ਐਸੇ ਬੰਦੇ ਦੇ ਨਾਮ 'ਤੇ ਕਰੋ ਜਿਹੜੇ ਜਿਹਦੀ ਉਮਰ ਸਾਰਿਆਂ ਨਾਲੋਂ ਜ਼ਿਆਦਾ ਘਰ 'ਚ ਨਹੀਂ ਉਹ ਤਾਂ ਸੈਕਿੰਡ ਆਪਸ਼ਨ ਹੈ ਆਪਣੇ ਕੋਲ ਫਸਟ ਆਪਸ਼ਨ ਹੈ ਕਿ ਪਹਿਲਾਂ ਉਹੀ ਕਰੋ ਹੁਣ ਹੋ ਸਕਦਾ ਸਾਡੇ ਘਰ 'ਚ ਕਿਸੇ ਕੋਲ ਗੱਡੀ ਹੈ ਹੀ ਨਹੀਂ ਮੈਂ ਪਹਿਲੀ ਗੱਡੀ ਲੈ ਲੈਂਗਾ ਮੈਂ ਖੁਦ ਆਪਣੇ ਪਾਪਾ ਦੇ ਨਾਮ 'ਤੇ ਗੱਡੀ ਕਰਾਈ ਸੀਗੀ ਕੁਛ ਸਾਲ ਚੱਲਣ ਤੋਂ ਬਾਅਦ ਹੁਣ ਗੱਡੀ ਆਪਣੇ ਨਾਂ 'ਤੇ ਕਰਾਈ ਕਿਉਂਕਿ ਮੈਂ ਪਾਪਾ ਦੀ ਕਲਾਸ ਲੈ ਲਈ ਕਿਉਂਕਿ ਆਪਾਂ ਇੱਕੋ ਘਰ 'ਚ ਰਹਿ ਰਹੇ ਹਾਂ ਸੋ ਇਹੀ ਐਡਵਾਈਸ ਹੈ ਕਿ ਅਗਰ ਤੁਹਾਡਾ ਰੈਜੀਡੈਂਸ ਆ ਕਿਸੇ ਨਾਲ ਮਿਲਦਾ ਜੁਲਦਾ ਆ ਉਸੇ ਘਰ 'ਚ ਰਹਿ ਰਹੇ ਹੋ ਉਹਨਾਂ ਕੋਲ ਆਲਰੇਡੀ ਕਲਾਸ ਚੱਲ ਰਹੀ ਜਿੱਦਾਂ ਤੁਹਾਡੇ ਹਸਬੈਂਡ ਨੇ ਕੋਈ ਕਲਾਸ ਹੈਗੀ ਆ ਤੁਸੀਂ ਆਪਣੀ ਗੱਡੀ ਆਪਣੇ ਨਾਂ 'ਤੇ ਕਰਾ ਕੇ ਉਹਨਾਂ ਦੀ ਕਲਾਸ ਲੈ ਸਕਦੇ ਹੋ ਜਿਹੜੀ ਕਿ ਤੁਹਾਨੂੰ ਲੈਣ ਨੂੰ ਕੀ ਪਤਾ 10-12 ਸਾਲ ਲੱਗਦੇ ਉੱਥੇ ਪਹੁੰਚਣ ਨੂੰ ਇਹ ਕਾਨੂੰਨ ਹੈਗਾ ਆ ਸੋ ਇਹੀ ਹੈ ਕਿ ਅਗਰ ਤੁਸੀਂ ਅੱਛਾ ਰਿਕਾਰਡ ਦਿੰਦੇ ਹੋ ਤਾਂ ਬੋਨਸ ਮਿਲੇਗਾ ਅਗਰ ਤੁਸੀਂ ਮਾੜਾ ਰਿਕਾਰਡ ਦਿੰਦੇ ਹੋ ਤਾਂ ਮਾਲੂਸ ਮਿਲੇਗਾ ਇਹ ਡਿਸਾਈਡ ਕਰਦੀਆਂ ਕੰਪਨੀਆਂ ਇੰਸ਼ੋਰੈਂਸ ਕੰਪਨੀ ਇੱਥੇ ਜੱਜ ਕੁਛ ਨਹੀਂ ਕਰ ਸਕਦਾ ਮੇਰੇ ਕੋਲ ਇੰਸ਼ੋਰੈਂਸ ਕਲਾਇੰਟ ਕਾਫੀ ਨੇ ਅਤੇ ਮੈਂ ਕਹਿਣਾ ਵੀ ਸਤਨਾਮ ਵੀਰ ਗੱਡੀ ਅੱਛੀ ਚਲਾਉਂਦਾ ਚਲੋ ਉਹਨੂੰ 50 ਹੋਰ ਘੱਟ ਕਰ ਦਈਏ ਅਗਰ ਅਗਲੇ ਸਾਲ ਨੁਕਸਾਨ ਕਰਦਾ ਇਹ 50 ਵਧਾ ਵੀ ਸਕਦੇ ਹਾਂ ਅਤੇ 50 ਘਟਾ ਵੀ ਸਕਦੇ ਇਹ ਇੰਸ਼ੋਰੈਂਸ ਕੰਪਨੀ ਡਿਸਾਈਡ ਕਰਦੀ ਆ ਤੁਸੀਂ ਇੱਕ ਸਾਲ 'ਚ ਕਿੰਨੀਆਂ ਜ਼ਿਆਦਾ ਹਰਕਤਾਂ ਕਰਦੇ ਹੋ
एक्सीडेंट वालियां या प्लस पॉइंट वालियां थे, ठीक है। नेला सिकुरेशन पर रिस्पांसिबिलिटी सिविले ऑटो भी इंश्योरेंस जो आप कराने आर सी ए उसमें इल कॉन्ट्रैक्ट जो कॉन्ट्रैक्ट होता है को ला फॉर्मूला बोनस ते मालूस वाला जिन्होंने मैं पहला दस कटे प्लस पॉइंट ते माइनस पॉइंट viene stabilito, stabilito इसको फिक्स किया जाता है, इन्हों फिक्स किया जाता है इधर जूडिचे, जूडिचे कहते हैं जज न मैनू जज डिसाइड करता भी इस बंदे इंश्योरेंस वधानी आ कि घटानी है, उत्थे फालसो जज नहीं डिसाइड करता, इंश्योरेंस कंपनी डिसाइड करती भी इनकी इंश्योरेंस वधानी है या घटानी है। उत्थे दो नंबर सवाल इंपोर्टेंट आ, नेला असिकुरेशन पर रिस्पोंसिबिलिटी सिविले ऑटो आर सी ए इस प्रकार की इंश्योरेंस विच इल कॉन्ट्रैक्टो को ला फॉर्मूला बोनस मालूस वेड़ी जो आप इंश्योरेंस फार्म हैगा कॉन्ट्रैक्ट हैगा या अपने कोल इंश्योरेंस का अगर उन्दे विच बोनस मालूस हैगा या कंपोर्टा उना वेरिएशन, एक वेरिएशन मतलब होंदा या जिहड़ी तुसी तब्दीली आंदी है तुहाडे इंश्योरेंस करान दे वेले रकम वध देनी आ जां घट देनी, उहनूं कहिंदे वेरिएशन। अनुवाले साल दी प्रेमियो दी असिकुरेशन, प्रेमियो होंदा किस्त दी असिकुरेशन, जो इंश्योरेंस किस्त तार दे साल दी उहदे च वधा घटा आ सकदा आ। इंबाज या लूमरो दी इंसीडेंटी किन्ने क तुसी एक्सीडेंट काउजाती किते हन, किन्ने के एक्सीडेंट किते ने उस दे हिसाब नाल वधा घटा आ सकदा, उहनूं कहिंदे ने वेरिएशन, किसी चीज़ में तब्दीली आना वेरिएशन। ओ इंबाजे अल नूमरो दी इंसीडेंटी किन्ने एक्सीडेंट तुसीं किते ने उहदे हिसाब नाल वधदी घटदी रहिंदी हैगी। उत्थे वेरो अगर तुसीं इंश्योरेंस कराई आ ते एक्सीडेंट नहीं करदे तुहाडे सारे जीरो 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 होणगे। अगर उस साल तुसीं दो वारी गड्डी कितने लग गई आ तो तुहाडे लिखिआ जाएगा दुए। अगर तुसी हुण मान लो एग्जाम्पल तौर पर मैं इंश्योरेंस का काम करदा, मेरे को एक क्लाइंट आया मेरे को कहिंदा भी नेटे वीर मैं किसी इटालियन को नहीं करानी तेको करानी क्योंकि इंडियन भी हाँ। चलो खुशी हुई ना भी मेरे को कोई आया है। जो मैं जाके उनका रिकॉर्ड चैक किया तो उन्हें पिछले साल तीन बार गड्डी मारी कितने किसी के, तो वो इंश्योरेंस तारदा सी एक साल की 1200 यूरो मतलब कि पूरे साल की, तो उन्हें उस कंपनी को 6500 का नुकसान किया क्योंकि तीन बार गड्डी मारी तो टोटल 6500 का नुकसान सीगा। तो वो जिहड़ी कंपनी को पहला करांदा सी उन्हें उसनों कढ दिता सी, ना कि वो अपनी मर्जी ना उधरों आया सीगा। अगर तुसी साल के दौरान काफ़ी एक्सीडेंट करते हो तो उन्हें कंपनी कढ सकती भी असी तेरी इंश्योरेंस नहीं करनी, भी तुहाडे तों 50 रुपये बचाने ने 6000 तुसी नुकसान करता अगले नूं। सो जो मेरे को आया मैं कहा भी रोके मैं कर देना, मैं रिसर्च किया भी इन्हों का बोनस मालूस किस तरह का आ, तो उन्होंने साल के 3 एक्सीडेंट से। फिर उन्होंने कहा मैं भीर तुहाडे नाम से इंश्योरेंस नहीं कर सकता मैं, वजह की आ भी पिछू जी मेरी कंपनी आ वो तुम एक्सैप्ट नहीं करती। उत्थे उन्हें को दूसरा ऑप्शन की आ कि वो अपनी गड्डी अपनी वाइफ अपनी पिता के नाम से या माता के नाँ पर किसी होर के नाँ पर कराए, दोबारा मुडू शुडू फिर रिकॉर्ड शुरू होए फिर उसकी क्लास बनती। अगर एक बंदे का रिकॉर्ड खराब हो जाए कोई भी कंपनी एक्सैप्ट नहीं करती हैगी, ठीक है जी। सो अगर इंश्योरेंस करा जाने तो अपना रिकॉर्ड उत्ते शो हो जाता भी कोडिश फिस्काले मार देने अपना कोडिश फिस्काले लिख के भी ये तो पिछले साल 3 बार गड्डी मार के आए हैं, वो कहते यही नहीं करनी। फिर उन्हें गड्डी किसी होर के नाम से करानी पैंदी है अगर वो उही ड्राइवर अपनी गड्डी रखना चाहता है, नहीं तो उनके नाम से इंश्योरेंस नहीं होती। सवाल कह रहा सीगा ला फॉर्मूला असिकुरेटिवा, जो फॉर्मूला आप देख रहे हैं बोनस मालूस वाला नॉन सी एप्लीकेबल, इसको अप्लाई नहीं किया जा सकता पर ई मोटोसाइकिल मोटरसाइकिलों वास्ते ये फॉर्मूला अप्लाई नहीं किया जा सकता। तो फालसो मोटरीना मोटरसाइकिल ट्रक कुछ भी आ हर कि इंश्योरेंस वधी घटती रहती है। चार नंबर सवाल, नेला असिकुरेशन पर रिस्पोंसिबिलिटी सिविले ऑटो आर सी ए इल कॉन्ट्रैक्टो को ला फॉर्मूला बोनस मालूस वाली जी इंश्योरेंस होंगी आ वीएनए ऑटोमैटिकमेंट होंगे अपने आप ही अनुलाता कैंसल हो जाती है। से सी ए प्रोवोका प्रोवोकोनो प्यू दी दुए इंसीडेंट, अगर तुम एक साल च दो तो वध एक्सीडेंट करते ने ए फॉर्मूला अपने आप ही कैंसल हो जाता। उत्थे फालसो
ਤੁਹਾਡੇ ਕੋਲ ਪੂਰਾ ਸਾਲ ਆ, ਜਿੰਨੀ ਵਾਰੀ ਮਰਜ਼ੀ ਐਕਸੀਡੈਂਟ ਕਰੋ, ਸਾਲ ਤੋਂ ਬਾਅਦ ਨਹੀਂ ਤੁਸੀਂ ਕਰ ਸਕਦੇ। ਮਤਲਬ ਮੈਂ ਜਨਵਰੀ 'ਚ ਇੰਸ਼ੋਰੈਂਸ ਕਰਾਈ ਆ, ਮੇਰੇ ਕੋਲ ਅਗਲੀ ਜਨਵਰੀ ਤੱਕ ਟਾਈਮ ਆ ਕਿ ਮੈਂ 2, 3, 4, 5 ਜਿੰਨੇ ਮਰਜ਼ੀ ਐਕਸੀਡੈਂਟ ਕਰ ਸਕਦਾ। ਇਹ ਨਹੀਂ ਕਿ ਤੁਸੀਂ ਦੋ ਕਿਤੇ ਨੇ, ਇੰਸ਼ੋਰੈਂਸ ਕੰਪਨੀ ਤੁਹਾਨੂੰ ਗੱਡੀ ਖੋਹ ਕੇ ਲੈ ਜਾਣਗੇ ਜਾਂ ਤੁਹਾਡੀ ਇੰਸ਼ੋਰੈਂਸ ਡਿਸਐਕਟੀਵੇਟ ਕਰ ਦੇਣਗੇ, ਇੱਦਾਂ ਕੁਛ ਨਹੀਂ ਹੈਗਾ। ਤੁਸੀਂ 2 ਤੋਂ ਵੱਧ ਲਿਖਿਆ ਐਕਸੀਡੈਂਟ ਕਰਦੇ ਹੋ, ਤੁਹਾਡੀ ਆਟੋਮੈਟਿਕ ਮਿਹਨਤ ਨੂੰ ਲਾ ਤੋ ਆਪਣੇ ਆਪ ਇੰਸ਼ੋਰੈਂਸ ਬੋਨਸ ਮਾਲੂਸ ਕੈਂਸਲ ਹੋ ਜਾਂਦਾ। ਫਾਲਸੋ, ਇੱਦਾਂ ਕੁਛ ਨਹੀਂ ਹੈਗਾ। ਤੁਹਾਡੇ ਕੋਲ ਇੱਕ ਪੂਰਾ ਸਾਲ ਆ, ਜੋ ਮਰਜ਼ੀ ਕਰੋ, ਅਗਲੇ ਸਾਲ ਤੁਹਾਨੂੰ ਕੁਛ ਨਹੀਂ ਕਰਨ ਦੇਣਾ ਉਹਨਾਂ ਨੇ, ਠੀਕ ਆ। ਸਵਾਲ ਸੀਗਾ ਫਾਲਸੋ। ਅਗਲੇ ਜਿਹੜੇ ਸਵਾਲ ਨੇ ਉਹ ਵੀ ਇੰਸ਼ੋਰੈਂਸ ਉੱਪਰ ਨੇ ਕਿ ਜਿਹੜੇ ਆਪਾਂ ਇੰਸ਼ੋਰੈਂਸ ਕਰਾਉਂਦੇ ਹਾਂ, ਯੂਰੋਪ 'ਚ ਕਿਤੇ ਵੀ ਆਪਣੀ ਗੱਡੀ ਆਪਾਂ ਲੈ ਕੇ ਜਾਂਦੇ ਹਾਂ, ਅਗਰ ਆਪਣਾ ਐਕਸੀਡੈਂਟ ਹੋ ਜਾਂਦਾ ਹੈ, ਤਾਂ ਇਹ ਉੱਥੇ ਹੋਏ ਐਕਸੀਡੈਂਟ ਦੀ ਵੀ ਭਰਪਾਈ ਕਰਦੀ ਆ। ਸਵਾਲ ਨੰਬਰ 1, ਅਸੀਕੁਰਾਸੀਓਨੀ ਪਰ ਰਿਸਪੋਂਸਾਬਿਲਿਟੀ 'ਚ ਵੀ ਲੇਆਊਟ, ਆਰ ਸੀ ਏ ਜਿਹੜੀ ਇੰਸ਼ੋਰੈਂਸ ਹੁੰਦੀ ਆ, ਇਹ ਵਾਲਿਦਾ ਇਹ ਵੈਲਿਡ ਹੈ ਪਰ ਇੰਸੀਡੈਂਟੀ ਅਵਿਨੂਤੀ, ਇੰਸੀਡੈਂਟੀ ਐਕਸੀਡੈਂਟ ਅਵਿਨੂਤੀ ਜੋ ਹੁੰਦੇ ਹਨ, ਅਵਿਨੂਤੀ ਹੁੰਦਾ ਕਿਸੇ ਚੀਜ਼ ਦਾ ਵਾਪਰਨਾ ਹੋਣਾ, ਨਹੀਂ ਪਏ ਜੀ ਦਿਲ ਉਨੀਓ ਨੇ ਰੁਪਿਆ। ਯੂਰੋਪ ਦੇ ਵਿੱਚ ਕਿਤੇ ਵੀ ਐਕਸੀਡੈਂਟ ਹੋ ਜੇ, ਇਹ ਜਿਹੜੀ ਇੰਸ਼ੋਰੈਂਸ ਆਰ ਸੀ ਏ ਇਹ ਉੱਥੇ ਵੀ ਵੈਲਿਡ ਹੁੰਦੀ ਹੈਗੀ ਉੱਥੇ ਵੇਰੋ। ਸਵਾਲ ਨੰਬਰ 2, ਅਸੀਕੁਰਾਸੀਓਨੀ ਪਰ ਰਿਸਪੋਂਸਾਬਿਲਿਟੀ 'ਚ ਵੀ ਲੇਆਊਟ, ਆਰ ਸੀ ਏ ਜਿਹੜੀ ਇੰਸ਼ੋਰੈਂਸ ਹੁੰਦੀ ਆ, ਕੋਪਰੇ ਓਈ ਦਾਨੋ ਕਾਊਜ਼ਾ ਤੋਂ, ਹਰੇਕ ਨੁਕਸਾਨ ਦੀ ਭਰਪਾਈ ਕਰਨਾ, ਅੰਕੇਸੇ ਬੇਸ਼ੱਕ ਸੁਪਰੀਓਰੇ ਹੁੰਦਾ ਜ਼ਿਆਦਾ ਹੈ, ਅਲਮਸੀਮਾਲੇ ਸਟੈਬਿਲਿਟੋ, ਮਾਸੀਮਾਲੇ ਜੋ ਆਪਾਂ ਉੱਪਰਲੇ ਪੈਰਾਗ੍ਰਾਫ 'ਚ ਪੜ੍ਹਿਆ, ਅਗਰ ਉਸ ਤੋਂ ਵੀ ਜ਼ਿਆਦਾ ਨੁਕਸਾਨ ਕੀਤਾ ਤਾਂ ਵੀ ਤੁਹਾਡੀ ਇੰਸ਼ੋਰੈਂਸ ਕੰਪਨੀ ਹੀ ਪਾਗਾ ਕਰੇਗੀ ਉੱਥੇ। ਭਾਲਸੋ, ਅਕਸਰ ਆਪਾਂ ਕਈਆਂ ਦੇ ਘਰ ਗਿਰਵੀ ਦੇਖਦੇ ਹਾਂ ਪਏ ਹੁੰਦੇ ਨੇ, ਆਸਤੇ ਤਾਂ ਲੱਗ ਜਾਂਦੇ ਨੇ, ਜਾਂ ਕਈਆਂ ਦੇ ਗੱਡੀ ਪੁਲਿਸ ਚੱਕ ਕੇ ਲੈ ਜਾਂਦੀ ਆ, ਜਿਹੜੇ ਬੋਲੀ ਦੇ ਬੋਲੀ ਅਤੇ ਘਰ ਸੁਣੇ ਨਾ ਆਪਾਂ, ਘਰ ਜ਼ਮੀਨਾਂ ਜਾਂ ਗੱਡੀਆਂ, ਉਹਦੀ ਮੇਨ ਵਜ੍ਹਾ ਹੁੰਦੀ ਕਿ ਜਦੋਂ ਆਪਾਂ ਗੱਡੀ ਚਲਾਉਂਦੇ ਕਿਸੇ ਨੂੰ ਆਪਾਂ ਨੁਕਸਾਨ ਕਰਤਾ 20 ਲੱਖ ਦਾ, 10 ਲੱਖ ਦੀ ਇੰਸ਼ੋਰੈਂਸ ਸੀ, 10 ਲੱਖ ਉਹਨਾਂ ਨੇ ਕਿਸੇ ਨਾ ਕਿਤੇ ਤੁਹਾਡੇ ਕੋਲ ਕਵਰ ਕਰਨਾ, ਤੁਹਾਡੀ ਪ੍ਰੋਪਰਟੀ ਬਲੋਕ ਕਰ ਦੇਣਗੇ, ਤੁਹਾਡੇ ਗੱਡੀ ਆ, ਤੁਹਾਡੀ ਜ਼ਮੀਨ ਆ, ਤੁਹਾਡਾ ਘਰ ਆ, ਉਹ ਬੋਲੀ 'ਤੇ ਅਕਸਰ ਤਾਂ ਚੜ੍ਹਦੇ ਨੇ ਕਿਉਂਕਿ ਆਪਾਂ ਪਹਿਲਾਂ ਲਾਲਚ ਕਰ ਜਾਂਦੇ, ਇੰਸ਼ੋਰੈਂਸ ਘੱਟਤਾ ਰਹਿੰਦਾ, ਅਤੇ ਬਾਅਦ 'ਚ ਆਪਣੇ ਕੋਲ ਪੈਸੇ ਵੀ ਨਹੀਂ ਪੂਰੇ ਹੁੰਦੇ ਉਹ ਕਲੇਮ ਨੂੰ ਦੇਣ ਦੇ ਉੱਤੇ। ਸੋ ਸਵਾਲ ਕਹਿੰਦਾ ਜੀ ਮਾਸੀ ਮਾਲੇ ਤੋਂ ਉੱਪਰ ਵੀ ਅਗਰ ਆਪਾਂ ਐਕਸੀਡੈਂਟ ਕਰਦੇ ਹਾਂ ਤਾਂ ਵੀ ਉਸ ਚੀਜ਼ ਦੀ ਭਰਪਾਈ ਹੁੰਦੀ ਹੈ ਉੱਥੇ। ਫਾਲਸੋ, 3 ਨੰਬਰ ਸਵਾਲ, ਹੁਣ ਜਿੱਦਾਂ ਇਗਜ਼ਾਮਪਲ ਤੌਰ 'ਤੇ ਮੇਰੀ ਗੱਡੀ ਆ, ਠੀਕ ਆ, ਉਹਨੂੰ ਮੈਂ ਚਲਾਵਾਂ ਜਾਂ ਮੇਰਾ ਕੋਈ ਡਰਾਈਵਰ ਚਲਾਏ, ਅਗਲੇ ਨੂੰ ਕਲੇਮ ਪੂਰਾ ਮਿਲਣਾ ਆ। ਬਲਕਿ ਇਹ ਨਹੀਂ ਮਤਲਬ ਹੈਗਾ ਕਿ ਮੇਰੀ ਕਿਹੜਾ ਗੱਡੀ ਆ, ਮੇਰੇ ਮਾਲਕ ਦੀ ਗੱਡੀ ਉਹਨੂੰ ਪੁੱਛੋ। ਅਗਰ ਮੇਰੀ ਗੱਡੀ ਮਤਲਬ ਸਤਨਾਮਵੀਰ ਮੰਗ ਕੇ ਲੈ ਗਿਆ ਆ, ਤਾਂ ਇਹ ਕਹੇ 'ਚ ਗੱਡੀ ਮਾਰਦੇ ਜਾਂ ਗੱਡੀ ਮੈਂ ਮਾਰਦਾ ਮਾਲਕ, ਦੋਨਾਂ ਨੂੰ ਕੋਈ ਮਾਰਦੇ, ਅਗਲੇ ਨੂੰ ਕਲੇਮ ਇੰਸ਼ੋਰੈਂਸ ਕੰਪਨੀ ਨੇ ਪੂਰਾ ਹੀ ਦੇਣਾ ਆ। ਉਹਨੂੰ ਇਹ ਨਹੀਂ ਮਤਲਬ ਵੀ ਉਸ ਟਾਈਮ ਗੱਡੀ ਕੌਣ ਚਲਾ ਰਿਹਾ ਸੀਗਾ। ਸੋ ਡਰਾਈਵਰ ਚਲਾ ਰਿਹਾ ਆ ਜਾਂ ਗੱਡੀ ਦਾ ਮਾਲਕ ਚਲਾ ਰਿਹਾ ਹੈ, ਕਲੇਮ ਅਗਲੇ ਨੂੰ ਪੂਰਾ ਹੀ ਮਿਲਣਾ ਹੁੰਦਾ ਹੈਗਾ ਆ, ਠੀਕ ਆ। ਅਸੀਕੁਰਾਸੀਓਨੀ ਪਰ ਰਿਸਪੋਂਸਾਬਿਲਿਟੀ 'ਚ ਵੀ ਲੇ ਆਊਟ ਆਰ ਸੀ ਏ ਕੋਪਰੇ ਸੋਲੋ ਲਾ ਰਿਸਪੋਂਸਾਬਿਲਿਟੀ ਦਲ ਕੌਂਡੂਸ਼ਨ 'ਤੇ, ਸਿਰਫ ਡਰਾਈਵਰ ਦੀ ਹੀ ਰਿਸਪੋਂਸਾਬਿਲਿਟੀ ਕਵਰ ਕਰਦੀ ਆ, ਜ਼ਿੰਮੇਵਾਰੀ ਕਵਰ ਕਰਦੀ ਆ। ਮਾਨੋ ਕੋਇਲਾ ਦਲ ਪ੍ਰੋਪਰੀਟਾਰੀਓ ਦਲ ਵਹੀਕਲੋ, ਪਰ ਗੱਡੀ ਦੇ ਮਾਲਕ ਦੀ ਨਹੀਂ ਕਰਦੀ, ਸਿਰਫ ਡਰਾਈਵਰ ਦੀ ਹੀ ਰਿਸਪੋਂਸਾਬਿਲਿਟੀ ਕਵਰ ਕਰਦੀ ਉੱਥੇ। ਫਾਲਸੋ, ਸੋ ਕੋਈ ਵੀ ਚਲਾ ਰਿਹਾ ਹੈ, ਨੁਕਸਾਨ ਪੂਰਾ ਹੀ, ਕਲੇਮ ਪੂਰਾ ਹੀ ਮਿਲੇਗਾ ਉਸਨੂੰ। ਅਸੀਕੁਰਾਸੀਓਨੀ 4 ਨੰਬਰ ਸਵਾਲ ਆ, ਪਰ ਰਿਸਪੋਂਸਾਬਿਲਿਟੀ 'ਚ ਵੀ ਲੇਆਊਟ ਆਰ ਸੀ ਏ ਕੋਪਰੇ ਸੋਲੋ ਇਦਾਨੀ ਅਰੇਕਾਤੀ, ਸਿਰਫ ਉਸ ਨੁਕਸਾਨ ਦੀ ਭਰਪਾਈ ਕਰਦੀ ਆ, ਅਲੇ ਪਿਰਸੋਨੇ ਜੋ ਆਪਾਂ ਬੰਦਿਆਂ ਨੂੰ ਕਰਦੇ ਹਾਂ, ਪਿਰ ਕੇ ਕਿਉਂਕਿ ਪਿਰਦਾਨੀ ਵਾਲੇ ਕੋਜ਼ੇ ਵੀ ਜੋ ਸਮਾਨ ਨੂੰ ਨੁਕਸਾਨ ਹੁੰਦਾ ਆ ਉਹ ਘੋਰੇ ਉਸਕੇ ਲਈ ਜ਼ਰੂਰੀ ਹੈ, ਉਨਾਲਤਰੋ ਤੀਪੋ ਦੀ ਕੁੰਤਰਾਤੋ। ਕਹਿੰਦੇ ਜਿਹੜੇ ਆਪਾਂ ਇੰਸ਼ੋਰੈਂਸ ਕਰਾਉਂਦੇ ਹਾਂ ਸਿਰਫ ਬੰਦਿਆਂ ਨੂੰ ਸੱਟ ਪਿੱਟ ਲੱਗ ਜੇ ਉਸ ਦੀ ਭਰਪਾਈ ਕਰਦੀ, ਕਿਉਂਕਿ ਸਮਾਨ ਦੀ ਭਰਪਾਈ ਲਈ ਇੱਕ ਇੰਸ਼ੋਰੈਂਸ ਹੋਰ ਕਰਾਉਣੀ ਪੈਂਦੀ ਉੱਥੇ। ਫਾਲਸੋ, ਸਵਾਲ ਨੰਬਰ 5, ਅਸੀਕੁਰਾਸੀਓਨੀ ਪਰ ਰਿਸਪੋਂਸਾਬਿਲਿਟੀ 'ਚ ਵੀ ਲੇਆਊਟ ਆਰ ਸੀ ਏ ਕੋਪਰੇ ਅੰਕੇਲੇ ਸੰਸੀਓਨੀ, ਮਤਲਬ ਹੁੰਦਾ ਆ ਜੁਰਮਾਨੇ, ਸੰਸੀਓਨੀ ਮਤਲਬ ਜੁਰਮਾਨਾ, ਅਮਿਸਰਤ ਤੀਵੇ ਪੇਕੁਨਾਰੀਏ ਸੰਸੀਓਨੀ ਅਮਨਿਸਟਰਤੀ ਵੇ ਪੇਕੁਨਾਰੀ, ਛੋਟੇ ਸਰਕਾਰੀ ਜੁਰਮਾਨੇ, ਅਮਨਿਸਟਰਤੀ ਹੁੰਦਾ ਸਰਕਾਰੀ ਜੁਰਮਾਨੇ ਨੂੰ ਅਮਨਿਸਟਰਤੀ ਉਹ ਕਹਿੰਦੇ ਨੇ।
ਵੀ ਜਿਹੜੀ ਇੰਸ਼ੋਰੈਂਸ ਕਰਾਉਂਦੇ ਹਾਂ ਇਹ ਤੁਹਾਡੇ ਜੁਰਮਾਨੇ ਦਾ ਵੀ ਭੁਗਤਾਨ ਕਰਦੀ ਆ ਪ੍ਰੀਵਿਸੇ ਜੋ ਕਿ ਤੁਹਾਨੂੰ ਲਾਗੂ ਕੀਤੇ ਹੁੰਦੇ ਨੇ ਦਲਕੋ ਦਿਸ਼ੇ ਦਿਲ ਸਤਰਾ ਦਾ। ਹੁਣ ਤੁਸੀਂ ਕੋਈ ਕਾਨੂੰਨ ਤੋੜਦੇ ਹੋ ਰੋਡ ਦਾ ਅਤੇ ਜਿਹੜੇ ਜੁਰਮਾਨੇ ਹੁੰਦੇ ਨੇ ਇਹ ਵੀ ਇੰਸ਼ੋਰੈਂਸ ਕੰਪਨੀ ਹੀ ਪਾਗਾ ਕਰਦੀ ਹੈ ਉੱਥੇ ਫਾਲਸੋ। ਸਵਾਲ ਨੰਬਰ 6 ਅਸਿਕੁਰਾਸਿਓਨੀ ਪੇ ਰਿਸਪੋਂਸਾਬਿਲਿਟਾ ਚ ਵੀ ਲਿਆਊਟ ਆਰ ਸੀ ਏ ਕੋ ਪ੍ਰਿਆਂਕ ਕੇ ਲਾ ਰਿਸਪੋਂਸਾਬਿਲਿਟਾ ਪੇਨਾਲੇ। ਪੇਨਾਲੇ ਮਤਲਬ ਹੁੰਦਾ ਜਦੋਂ ਆਪਾਂ ਕੋਈ ਜੁਰਮ ਕਰਦੇ ਹਾਂ ਕੋਈ ਆਪਣੇ 'ਤੇ ਧਾਰਾ ਲੱਗਦੀ। ਇੰਡੀਆ 'ਚ ਸਿਵਲ ਕੋਡ ਹੁੰਦਾ ਕਿ ਪੈਨਲ ਕੋਡ ਹੁੰਦਾ, ਜਿਹੜਾ ਚਿਵੀਲੇ ਹੁੰਦਾ ਆ ਉਹ ਨੋਰਮਲ ਹੁੰਦਾ ਆ, ਜਿਹੜਾ ਪਿਨਾਲੇ ਹੁੰਦਾ ਇਹਦੀ ਤੁਹਾਨੂੰ ਸਜ਼ਾ ਸੁਣਾਈ ਜਾ ਸਕਦੀ ਆ, ਮਤਲਬ ਕਿ ਕੋਈ ਵੱਡਾ ਜੁਰਮ ਕੀਤਾ ਆ। ਇੰਬਾਜ਼ੇ ਅਲਪ੍ਰੈਮੀਓ ਪਗਾਤ, ਜਿੰਨੀ ਕਿਸ਼ਤ ਪਾਗਾ ਕੀਤੀ ਆ ਉਸਦੇ ਹਿਸਾਬ ਨਾਲ ਤੁਹਾਡੀ ਸਜ਼ਾ ਵੀ ਪਿਨਾਲੇ ਵੀ ਇੰਸ਼ੋਰੈਂਸ ਕੰਪਨੀ ਹੀ ਕਵਰ ਕਰਦੀ ਹੈਗੀ ਉੱਥੇ ਫਾਲਸੋ।